GLS Solicitors is led by award-winning solicitor Harjap Singh Bhangal. GLS Solicitors, when the experts need an expert. किशोर कुमार सो मिडलसबरा ਦੇ ਵਿੱਚ ਇਹ ਰੋਜ਼ ਰੈਸਟੋਰੈਂਟ ਨੂੰ ਜਾਣ ਲੱਗ ਪਿਆ ਤੇ ਇੱਕ ਉੱਥੇ ਜੋ ਕੰਮ ਕਰਦੀ ਸੀ ਲੜਕੀ ਉਹਦੇ ਵਾਲੇ ਦਾ ਅੱਖਾਂ ਘੂਰ ਕੇ ਏਦਾਂ ਦੇਖਣ ਲੱਗ ਪਿਆ ਕਦੇ ਕਦੇ ਏਦਾਂ ਵੀ ਕਰਦਾ ਸਿੱਧਾ ਖਾਣੇ ਨੂੰ ਦੇਖ ਕੇ ਨਹੀਂ ਤੀਵੀਂ ਨੂੰ ਦੇਖ ਕੇ ਗੰਦਾ ਬੰਦਾ ਫਿਰ ਅੰਦਰ ਜਿੱਦਾਂ ਦੀ ਇਹਨਾਂ ਹਰਕਤ ਕੀਤੀ ਸੀ ਤੀਵੀਂ ਨਾਲ ਮੇਰਾ ਖਿਆਲ ਇੰਨਾ ਵੀ ਹੋਈ ਹੋਣੀ ਹੈ ਸੋ ਉੱਥੇ ਅਨਫੋਰਚੂਨਟਲੀ ਤੀਵੀਆਂ ਨਹੀਂ ਏਦਾਂ ਕਰਦੀਆਂ ਬੰਦਿਆਂ ਨਾਲ ਕਰਦੇ ਫਿਰ ਇਹਦੇ ਨਾਲ ਵੀ ਕੁਝ ਪੈਸਟਿੰਗ ਜਿਹੀ ਹੋਈ ਹੋਣੀ ਮਾੜੀ ਜੀ ਇਹਦਾ ਪੈਸਟਿੰਗ ਵੀ ਹੋਇਆ ਹੋਣਾ ਟੈਸਟਿੰਗ ਵੀ ਹੋਈ ਹੋਣੀ ਉਹਦੀ ਆਹ ਦੇਖੋ ਜੀ ਪਰਮਜੀਤ ਸਿੰਘ ਤੇ ਕਿੰਨੇ ਫਰਾਡ ਇਨ ਕੀਤੇ ਹਜ਼ਾਰਾਂ ਹੀ ਪਾਉਂਡ ਦੇ ਇਫ ਨਾਟ ਲੱਖਾਂ ਪਾਉਂਡ ਦੇ ਐਂਡ ਇਸ ਬਜ਼ੁਰਗਾਂ ਤੇ ਸਿਆਣੇ ਲੋਕਾਂ ਤੇ ਉਹਨਾਂ ਨੂੰ ਸ਼ਿਕਾਰ ਬਣਦਾ ਸੀ ਇੱਥੇ ਤੱਕ 95 ਸਾਲ ਦੇ 95-year-old people would become his victim. He used to fleece them of their cash. ਇੱਕ ਕਹਾਵਤ ਹੈ ਜੀ ਕੇਅਰ ਨਰਸ ਦੀ ਦੁਨੀਆ ਤਰਸਦੀ ਆਪਣੇ ਹੀਰੋ ਬਣਾਉਂਦੀ ਸੀ ਕਿ ਜੀ ਮੈਂ ਦੀ ਆਰਮੀ 'ਚ ਉੱਥੇ ਬਹੁਤ ਲੋਕਾਂ ਦੀ ਜਾਨ ਬਚਾਈ ਉਹ ਕਹਿੰਦੇ ਇੱਦਾਂ ਦੀ ਤਾਂ ਤੀਵੀਂ ਆਪਾਂ ਕਦੇ ਮਿਲੀ ਨਹੀਂ ਸਾਡੀ ਲਾਈਫ 'ਚ ਨਹੀਂ ਸਾਨੂੰ ਮਿਲੀ ਗੋਰੇ ਕਹਿੰਦੇ ਸ਼ੁਕਰ ਕਰੋ ਕਿਸੇ ਦੇ ਗਲਤ ਟੀਕਾ ਟੂਕਾ ਨਹੀਂ ਲਾਤਾ ਕੋਈ ਨਿਆਣਾ ਨੂਣਾ ਨਹੀਂ ਮਾਰਤਾ ਤੇ ਇਹਨੇ ਕਿਹਾ ਵੀ ਕੋਰਟ ਕਹਿੰਦੀ ਮੈਂ ਤੈਨੂੰ ਨਿਆਣਾ ਤਾਂ ਨਹੀਂ ਮਾਰਿਆ ਮਤਲਬ ਮਾਰਨਾ ਸੀ ਹਲੇ ਹੈ ਇਹ ਕਸਰ ਰਹਿੰਦੀ ਸੀ 10 ਤੱਕ ਤੂੰ 10 ਨਿਆਣੇ ਨਹੀਂ ਮਰਦੇ ਜਦ ਤੱਕ ਤੈਨੂੰ ਛੱਡ ਦਿੰਦੇ ਆਪਾਂ crazy ਸਾਰਿਆਂ ਨੂੰ ਸਵਾਗਤ ਹੈ ਵੈਲਕਮ ਟੂ ਦੇਸੀ ਕ੍ਰਾਈਮ ਵਾਚ ਐਤਕੀ ਮਸਾਲਾ ਭਰਿਆ ਤੇ ਮੈਂ ਤਾਂ ਸੋਚਿਆ ਸੀ ਕਿ ਨਹੀਂ 1 ਮਹੀਨਾ ਤੁਸੀਂ ਥੋੜੇ ਠੰਡ ਰੱਖਿਆ ਪਰ ਨਾ ਤੁਸੀਂ ਦੁੱਗਣਾ ਗਰਮ ਹੋ ਕੇ ਆਏ ਆ ਸਿਆਲ 'ਚ ਚਲੋ ਸਿਆਲ 'ਚ ਗਰਮੀ ਚਾਹੀਦੀ ਹੈ ਉਹ ਖਾਣਾ ਸਹੀ ਤੁਸੀਂ ਤਾਂ ਇੱਦਾਂ ਦੇ ਕੇਸ ਆ ਐਸ ਦੇਸੀ ਕ੍ਰਾਈਮ ਵਾਚ ਦੇ ਵਿੱਚ ਬਸ ਡਟੇ ਰਹੋ ਤੁਸੀਂ ਚਾਹ ਦਾ ਕੱਪ ਬਣਾ ਲਓ ਐਂਡ ਤੁਸੀਂ ਡਟ ਜਾਓ ਕਿਉਂਕਿ ਇੱਕ ਵਾਰੀ ਆਪਾਂ ਸ਼ੁਰੂ ਕੀਤਾ ਨਾ ਤੁਸੀਂ ਪੂਰਾ ਹੀ ਸ਼ੋਅ ਦੇਖੋਗੇ ਇੱਦਾਂ ਦੀਆਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਦੇਖੋ ਕਿ ਮੈਂ ਹਿੰਦੀ ਫਿਲਮਾਂ ਤੇ ਗਾਣੇ ਪਸੰਦ ਕਰਦਾ ਹਾਂ ਤੇ ਖਾਸ ਤੌਰ ਤੇ ਕਿਸ਼ੋਰ ਕੁਮਾਰ ਦੇ ਤੇ ਕਿਸ਼ੋਰ ਕੁਮਾਰ ਕਿਆ ਹੀ ਫਨਕਾਰ ਸੀ ਕਿਆ ਆਵਾਜ਼ ਸੀ ਪਰ ਅੱਜ ਤੁਹਾਨੂੰ ਇੱਦਾਂ ਦੇ ਕਿਸ਼ੋਰ ਕੁਮਾਰ ਨਾਲ ਮੁਲਾਕਾਤ ਕਰਦਾ ਜਿਹੜਾ ਭਾਰਤ ਨੂੰ ਹੁਣ ਜਾਏਗਾ ਮੁੜ ਕੇ ਐਂਡ ਆਲਸੋ ਹੁਣ ਜੀ ਬਿਨਾਂ ਆਵਾਜ਼ ਕੱਢੇ ਤੋਂ ਕਿੰਨਾ ਦਹਿਸ਼ਤ ਫੈਲਾਇਆ ਤੇ ਲੋਕਾਂ ਦੀ ਜ਼ਿੰਦਗੀ ਕਿੰਨੀ ਦੁਖੀ ਕੀਤੀ ਇੱਕ ਉਹ ਕਿਸ਼ੋਰ ਕੁਮਾਰ ਸੀ ਜਿਹਨਾਂ ਨੇ ਆਪਣੀ ਆਵਾਜ਼ ਨਾਲ ਦੁਨੀਆ ਨੂੰ ਬਹਿਲਾਇਆ ਇੰਨੇ ਸੁੱਖ ਦਿੱਤਾ ਇੰਨਾ ਖੁਸ਼ੀ ਦਿੱਤੀ ਇੱਕ ਇਹ ਕਿਸ਼ੋਰ ਕੁਮਾਰ ਹੈ ਜੀ ਜਿਨ ਇੰਨਾ ਦੁਖੀ ਕੀਤਾ ਦੁਨੀਆ ਨੂੰ ਕਿ ਇੰਗਲੈਂਡ ਦੀ ਗੌਰਮੈਂਟ ਨੇ ਛਾੜ ਕੇ ਸੋਚਿਆ ਕਿ ਭਰਾਵਾ ਇਹਦਾ ਕੋਈ ਨਾ ਕੋਈ ਕੱਢਦੇ ਆ ਆਪਾਂ ਇਲਾਜ ਆਹ ਦੇਖੋ ਜੀ ਕਿਸ਼ੋਰ ਕੁਮਾਰ ਹਲਕਾ ਮਸੀ ਮੁੱਛਾਂ ਵਿਚਾਰੇ ਦੇ ਨਵੀਆਂ ਮੁੱਛਾਂ ਲੱਕਰਾ fluff on the chin, on the lip there, you know, ਥੋੜਾ ਤਾਜ਼ਾ ਇਹ ਆਇਆ ਸੀ UK ਜੀ ਸਟੂਡੈਂਟ ਵੀਜ਼ੇ ਤੇ ਆਇਆ ਜੀ ਤੇ ਇਹ ਕੋਰਸ ਵਗੈਰਾ ਕੀਤਾ ਨਹੀਂ ਜਿੱਦਾਂ ਸਾਡੇ ਇੰਡੀਅਨ ਕਈ ਸਟੂਡੈਂਟ ਮਸ਼ਹੂਰ ਹੈਗੇ ਜੀ ਉਸ ਚੀਜ਼ ਦੇ ਵਿੱਚ ਤੇ ਕੀ ਕੀਤਾ ਜੀ ਇਹ ਮਕੈਨੀਕਲ ਇੰਜੀਨੀਅਰਿੰਗ ਡਿਗਰੀ ਕੀਤੀ ਸੀ ਇੰਡੀਆ 'ਚ ਪਰ ਉਹਦੇ ਵਿੱਚ ਫਿਰ ਇਹ UK ਆਇਆ ਸੀ ਯੂਨੀ ਪੜ੍ਹ ਤਾਂ ਹੋਇਆ ਨਹੀਂ ਇਹ ਜੀ ਜਾਣ ਲੱਗ ਪਿਆ ਇੱਕ ਰੈਸਟੋਰੈਂਟ ਨੂੰ ਮਿਡਲਸਬਰਾ ਦੇ ਵਿੱਚ ਸੋ ਮਿਡਲਸਬਰਾ ਦੇ ਵਿੱਚ ਇਹ ਰੋਜ਼ ਰੈਸਟੋਰੈਂਟ ਨੂੰ ਜਾਣ ਲੱਗ ਪਿਆ ਤੇ ਇੱਕ ਉੱਥੇ ਜੋ ਕੰਮ ਕਰਦੀ ਸੀ ਲੜਕੀ ਉਹਦੇ ਵਾਲੇ ਦਾ ਅੱਖਾਂ ਘੂਰ ਕੇ ਏਦਾਂ ਦੇਖਣ ਲੱਗ ਪਿਆ ਰੋਜ਼ ਮਤਲਬ ਇੱਕ ਦਿਨ ਨਹੀਂ ਹਫਤੇ 'ਚ ਇੱਕ ਵਾਰੀ 2 ਵਾਰੀ ਨਹੀਂ every night this guy used to go and he used to just look at ਏਦਾਂ ਬਗਿਆੜ ਰੰਗ ਰੱਖਾ ਕੱਢ ਕੇ ਏਦਾਂ ਕਦੇ ਏਦਾਂ ਵੀ ਕਰਦਾ ਸਿੱਧਾ ਖਾਣੇ ਨੂੰ ਦੇਖ ਕੇ ਨਹੀਂ ਤੀਵੀਂ ਨੂੰ ਦੇਖ ਕੇ ਗੰਦਾ ਬੰਦਾ ਤੇ ਏਦਾਂ ਕਈ ਵਾਰੀ ਉਹਦੀ ਜੀਭ ਬਾਹਰ ਲਮਕਦੀ ਸੀ ਏਦਾਂ ਜਿੱਦਾਂ ਡੌਗੀ ਹੁੰਦਾ ਤੇ ਜੇ ਕੀ ਕਰਨ ਲੱਗ ਪਿਆ ਇਹ ਉਹ ਤੀਵੀਂ ਵੱਲ ਦੇਖੀ ਜਾਵੇ ਸਾਰੀ ਰਾਤ ਕਈ ਵਾਰੀ ਤਾਂ ਇਹ 90 ਮਿੰਟ ਉਹਦੇ ਵੱਲ ਝਾਕਦਾ ਸੀਗਾ 1.5 ਘੰਟਾ 90 ਮਿੰਟ ਰੋਨਾਲਡੋ ਹੁਣੀ ਫੁੱਟਬਾਲ ਦੇਖਦੇ ਆ ਖੇਲਦੇ 90 ਮਿੰਟ ਹੈ ਨਾ ਫੁੱਟਬਾਲ ਮੈਚ ਹੁੰਦਾ ਪਰ ਇਹ ਰੋਨਾਲਡੋ ਨੂੰ ਦੇਖ ਕੇ ਨਹੀਂ ਇਹਦੀ ਜੀਭ ਨਿਕਲਦੀ ਸੀ ਇਹਦੀ ਤੀਵੀਂ ਨੂੰ ਦੇਖ ਕੇ ਜੀਭ ਜਿਹੜੀ ਨਿਕਲਦੀ ਸੀ ਏਦਾਂ ਦੇਖੀ ਜਾਵੇ ਉਹਦੇ ਅੱਖਾਂ ਕੱਢ ਕੇ ਉਹ ਵਿਚਾਰੀ ਕੰਮ ਕਰਦੀ ਸੀ ਉਹ ਹੋ ਗਈ ਪਰੇਸ਼ਾਨ ਜੀ ਤੇ ਪਰੇਸ਼ਾਨ ਕੀ ਇਹ ਫਿਰ ਰੈਸਟੋਰੈਂਟ ਦੇ ਵਿੱਚ ਜਦੋਂ ਬਾਹਰ
ਖੜਦਾ ਸੀ, ਕਈ ਵਾਰੀ ਬਾਹਰ ਖੜ ਕੇ ਗਲਾਸ ਚੋਂ ਝਾਕੀ ਜਾਣਾ ਤੀਮੀਆਂ, ਜਿੱਦਾਂ ਪਹਿਲੀ ਵਾਰੀ ਤੀਮੀ ਦੇਖੀ ਹੁੰਦੀ। ਪਤਾ ਨਹੀਂ ਕਿਹੜੇ ਪਿੰਡੋਂ ਸੀ ਇਹ, ਹੈਂ? ਇਹ ਤਾਂ ਵਿਚਾਰਾ ਕਿੱਦਾਂ ਨਾ, ਸ਼ਾਇਦ ਬੰਦਿਆਂ ਦਾ ਹੀ ਪਿੰਡ ਹੋਣਾ ਸਾਰਾ, ਮੈਨੂੰ ਲੱਗਦਾ ਹੈ। ਆਦਮਪੁਰ ਤਾਂ ਸੁਣਿਆ ਨਾ, ਆਦਮੀਪੁਰ ਉੱਥੇ ਦਾ ਹੋਣਾ ਹੈ, ਮਰਦਪੁਰ। ਤੇ ਫਿਰ ਉਹਨੂੰ ਕਹਿਣ ਲੱਗ ਪਿਆ ਜੀ ਮੈਂ ਤਾਂ ਤੈਨੂੰ ਲਵ ਕਰਦਾ, ਹੈ ਨਾ, ਮੈਂ ਤੈਨੂੰ ਲਵ ਕਰਦਾ। ਕਿ ਮਾਮਾ ਮੇਰਿਆ ਉਹ ਕਹਿੰਦੀ ਸੀ ਕਿ ਜੀ ਉਹਨਾਂ ਨੂੰ ਦੱਸਿਆ, ਦੇਖ ਮੈਂ ਵਿਆਹੀ ਹਾਂ, ਮੈਨੂੰ ਸ਼ੇਰ ਨਾ, ਮੈਨੂੰ ਤੰਗ ਨਾ ਕਰ, ਆਹ ਦੇਖ ਮੈਂ ਵਿਆਹੀ ਹਾਂ, ਮੇਰੀ ਫੋਟੋਆਂ ਹਸਬੈਂਡ ਦੀਆਂ। ਇਹ ਨਹੀਂ ਮੰਨਿਆ ਜੀ, ਇਹ ਤਾਂ ਉੱਥੇ ਬਸ ਡੇਲੀ ਜਾ ਕੇ ਹੈ ਨਾ, ਉੱਥੇ ਬਸ ਪਰੇਸ਼ਾਨ ਕਰਨ ਲੱਗ ਪਿਆ ਰੈਸਟੋਰੈਂਟ 'ਤੇ। ਫਿਰ ਉਹ ਵਿਚਾਰੀ ਨੇ ਜੋਬ ਵੀ ਚੇਂਜ ਕੀਤੀ, ਫਿਰ ਉੱਥੇ ਪਹੁੰਚ ਗਿਆ, ਹੈ ਨਾ। ਐਂਡ ਫਿਰ ਮੁਸ਼ਕਿਲ ਜਾਣੀ ਇਹਨਾਂ ਉਹਦੀ ਜੀਣਾ ਕਰ ਦਿੱਤਾ। ਇਹਨੂੰ ਰੈਸਟੋਰੈਂਟ ਤੋਂ ਉਹਨਾਂ ਨੇ ਬਾਹਰ ਕਰ ਦਿੱਤਾ, ਤਾਂ ਫਿਰ ਬਾਹਰ ਖੜਨ ਲੱਗ ਪਿਆ ਸਟਰੀਟ ਦੇ ਸਾਹਮਣੇ। ਤੇ ਉਹ ਕਹੀ ਜਾਵੇ ਮੈਂ ਤੈਨੂੰ ਲਵ ਕਰਦਾ। ਤੇ ਉਹ ਤੀਮੀ ਨੇ ਉਹਨੂੰ ਦੱਸਿਆ ਕਿ ਦੇਖ ਮੈਂ ਵਿਆਹੀ ਹਾਂ। ਫਿਰ ਕਹਿੰਦਾ ਪਰ ਮੈਂ ਮਰ ਜਾਣਾ, ਹੈ ਲੈ, ਹਾਂ ਕਿਆ ਨਹੀਂ। ਫਿਰ ਜਿੱਦਾਂ ਉਹਨੂੰ ਖਾਣਿਆ ਕਿ ਮੈਂ ਵਿਆਹੀ ਹਾਂ, ਮੇਰੀ ਫੋਟੋ ਆ ਦੇਖੋ। ਫਿਰ ਚਾਕਲੇਟ ਲੈ ਕੇ ਦਿੱਤੇ ਉਹਦੇ ਲਈ ਕਿ ਮਾਮਾ ਜਿੱਥੇ ਉਹ ਕੰਮ ਕਰਦੀ ਉੱਥੇ ਚਾਕਲੇਟ ਵਾਲੀ ਸ਼ਾਪ ਸੀ, ਕਿ ਤੂੰ ਉਹਦੇ ਚਾਕਲੇਟ ਲੈ ਕੇ ਦਿੱਤੇ ਉਹਨੂੰ, ਕਿਤੇ ਚਾਕਲੇਟ ਨਹੀਂ ਮਿਲਦੇ। ਏਦਾਂ ਇਹ ਸੈਕਸ ਪੈਸਟ ਇਹਨੂੰ ਸੱਦਦੇ ਆ, ਸੈਕਸ ਪੈਸਟ, ਹੈ ਨਾ। ਉਹ ਏਦਾਂ ਦੇ ਪੈਸਟ ਉਹਨੂੰ ਕਹਿੰਦੇ ਜਿਹੜੇ ਬਾਰ-ਬਾਰ ਤੁਹਾਨੂੰ ਤੰਗ ਕਰੀ ਜਾਵੇ। ਇਹ ਬਸ ਜੀ ਦੇਖੀ ਜਾਵੇ ਹਰ ਸ਼ਿਫਟ ਤੇ। ਫਿਰ ਉਹ ਚੱਕ ਕੇ ਬਾਹਰ ਮਾਰਿਆ ਓਨਰ ਨੇ, ਹੈ ਨਾ। ਫਿਰ ਇੱਕ ਦਿਨ ਜਨਵਰੀ 26 ਵਾਲੇ ਦਿਨ ਕਿ ਉਹ ਇੰਨੀ ਡਰੀ ਸੀ ਕਿ ਉਹ ਕਾਰ ਤੱਕ ਨੱਠੀ। ਫਿਰ ਉਹ ਪੁਲਿਸ ਨੂੰ ਰਿਪੋਰਟ ਕਰਤੀ। ਫਿਰ ਉਹ ਅਲੱਗ-ਅਲੱਗ ਨੰਬਰਾਂ ਤੋਂ ਰੈਸਟੋਰੈਂਟ ਨੂੰ ਫੋਨ ਕਰੀ ਆ ਕਿ ਜੀ ਮੈਂ ਉਹਨਾਂ ਨਾਲ ਗੱਲ ਕਰਨੀ। ਫਿਰ ਉਹਨੂੰ ਪੁਲਿਸ ਨੇ ਘੇਰ ਲਿਆ, ਉਹਨੂੰ ਚੱਕ ਲਿਆ ਤੇ ਇਹਨੂੰ ਬੇਲ ਦੇ ਦਿੱਤੀ। ਕਹਿੰਦੇ ਕੋਈ ਗੱਲ ਨਹੀਂ, ਬੰਦਾ ਬਣ ਜਾ। ਹਟਿਆ ਨਹੀਂ। 2 ਮਹੀਨਿਆਂ ਬਾਅਦ ਮੈਸੇਜ ਭੇਜਣ ਲੱਗ ਪਿਆ, ਵੀਡੀਓ ਉਹਦੀ ਰਿਕਾਰਡ ਕਰਕੇ ਕੰਮ ਤੇ ਖਿੱਚਣ ਲੱਗ ਪਿਆ। ਤੇ 10 ਫਰਵਰੀ ਨੂੰ ਫਿਰ ਉਹਨੂੰ ਫੋਨ ਕੀਤਾ ਕਿ ਜੀ ਮੈਂ ਇਹਨਾਂ ਗੱਲ ਕਰਨੀ ਆ, ਮੈਂ ਲਵ ਕਰਦਾ। ਚੱਕ ਕੇ ਉਹਨੂੰ ਫਿਰ ਉਹਨਾਂ ਨੇ ਬਾਹਰ ਮਾਰਿਆ। ਫਿਰ ਅਪ੍ਰੈਲ 'ਚ ਫਿਰ ਆਇਆ। ਫਿਰ ਪੁਲਿਸ ਨੂੰ ਉਹਨਾਂ ਨੇ ਫਿਰ ਸੱਦਿਆ। ਫਿਰ ਪੁਲਿਸ ਨੂੰ ਫਿਰ ਅਰੈਸਟ ਕੀਤਾ। ਫਿਰ ਉਹਨੂੰ ਕਹਿੰਦੇ ਕਿ ਜੀ ਤੈਨੂੰ ਹੁਣ ਅੰਦਰ ਰੱਖਣਾ ਆਪਾਂ। ਅੰਦਰ ਰੱਖਿਆ ਜੀ। ਤੇ ਉਹੀ ਹੋਈ ਪਰੇਸ਼ਾਨ। ਫਿਰ ਚੱਲਦਾ ਕੋਰਟ ਕੇਸ, ਹੈ ਨਾ। ਫਿਰ ਕੋਰਟ ਕੇਸ ਆ। ਫਿਰ ਜੀ ਅੰਦਰ ਰਿਹਾ। ਫਿਰ ਅੰਦਰ ਜਿੱਦਾਂ ਦੀ ਇਹਨਾਂ ਹਰਕਤ ਕੀਤੀ ਸੀ ਤੀਵੀਂ ਨਾਲ, ਮੇਰਾ ਖਿਆਲ ਇੰਨਾ ਵੀ ਹੋਈ ਹੋਣੀ ਹੈ। ਸੋ ਉੱਥੇ ਅਨਫੋਰਚੂਨੇਟਲੀ ਤੀਵੀਆਂ ਨਹੀਂ ਏਦਾਂ ਕਰਦੀਆਂ, ਬੰਦਿਆਂ ਨਾਲ ਕਰਦੇ। ਫਿਰ ਇਹਦੇ ਨਾਲ ਵੀ ਕੁਛ ਪੈਸਟਿੰਗ ਜਿਹੀ ਹੋਈ ਹੋਣੀ ਮਾੜੀ ਜੀ। ਇਹਦਾ ਪੈਸਟਿੰਗ ਵੀ ਹੋਇਆ ਹੋਣਾ, ਟੈਸਟਿੰਗ ਵੀ ਹੋਈ ਹੋਣੀ ਇਹਦੀ, ਹੈ ਨਾ। ਤਾਂ ਉੱਥੇ ਵਿਚਾਰੇ ਤੁਹਾਨੂੰ ਪਤਾ ਹੈ ਨਵਾਂ ਨਾਲ ਏਦਾਂ ਦਾ ਹੈ ਚਿਕਨਾ ਜਾਂ ਮੁੰਡਾ ਨੌਜਵਾਨ ਜੰਗ ਸ਼ੰਗ ਜਾਂ ਬੋਏ ਮਸੀ ਤੋਂ ਆਉਂਦਾ ਜੇਲ੍ਹ 'ਚ ਉਹਨਾਂ ਨੂੰ, ਹੈ। ਇਹ ਤਾਂ ਲੱਗਦਾ ਹੋਣਾ ਜਿੱਦਾਂ ਕਟਰੀਨਾ ਕੈਫ ਚੱਲ ਜਾਵੇ ਕਬੱਡੀ ਟੂਰਨਾਮੈਂਟ ਨੂੰ, ਏਦਾਂ ਆਇਆ ਹੋਣਾ। ਉਹ ਤਾਂ ਪੈ ਗਏ ਹੋਣੇ ਸਾਰੇ। ਫਿਰ ਤੁਹਾਨੂੰ ਪਤਾ ਉੱਥੇ ਫਿਰ ਜੇਲ੍ਹ 'ਚ ਫਿਰ ਏਦਾਂ ਤਾਂ ਹੁੰਦੀ ਆ। ਫਿਰ ਉਹਨਾਂ ਨੇ ਜੀ ਫਿਰ ਇਹ ਜਦੋਂ ਇਹਦੀ ਸੁਣਵਾਈ ਹੋਈ ਜੀ, ਫਿਰ ਕਹਿੰਦਾ ਸੀ ਜੀ ਮੈਂ ਗਿਲਟੀ ਆ ਜੀ, ਮੈਨੂੰ ਇੰਡੀਆ ਭੇਜ ਦਿਓ ਜੀ, ਮੈਨੂੰ ਹੁਣ ਇੰਡੀਆ, ਮੈਂ ਸਿਰਫ ਆਪਣੇ ਮਾਪੇ ਕੋਲ ਜਾਣਾ ਚਾਹੁੰਦਾ। ਤੇ ਫਿਰ ਜੱਜ ਕਹਿੰਦਾ ਜੀ ਹੁਣ ਨਹੀਂ ਮੇਰਾ ਪੁੱਤ, ਹੁਣ ਨਹੀਂ, ਹੈ ਨਾ। ਤੇ ਇੱਕ ਤਾਂ ਤੂੰ ਓਵਰਸਟੇ ਆ, ਤੂੰ ਯੂਨੀ ਨਹੀਂ ਗਿਆ। ਦੂਜਾ ਤੂੰ ਸਾਡੇ ਨਾਗਰਿਕਾਂ ਨੂੰ ਪਰੇਸ਼ਾਨ ਕਰਦਾ। ਹੁਣ ਨਹੀਂ ਮੇਰਾ ਵੀਰ, ਹੁਣ ਤਾਂ ਤੇਰਾ ਇਹ ਜਿਹੜਾ ਪਿਆਰ ਦਾ ਭੂਤ ਆ ਇਹ ਕੱਢਾਂਗੇ ਕਿੱਦਾਂ ਜੀ। ਇਹਨੂੰ ਪਹਿਲਾਂ ਤਾਂ ਜੀ ਕੀਤਾ, ਜੱਜ ਨੇ ਕਿਹਾ ਦੇਖ ਤੂੰ ਹੁਣ ਬੜੀ ਛੇਤੀ ਕਹਿੰਦਾ ਮੈਂ ਇੰਡੀਆ ਜਾਣਾ ਚਾਹੁੰਦਾ। ਉੱਦਾਂ ਉਹਨੂੰ ਸਾਲ ਭਰ ਪਰੇਸ਼ਾਨ ਕੀਤਾ ਕੁੜੀ ਨੂੰ। ਕਹਿੰਦਾ ਹੁਣ ਤੈਨੂੰ ਸ਼ੌਕ ਲੱਗੂ ਜੇਲ੍ਹ 'ਚ ਜੀ। ਇਹਨੂੰ 18 ਮਹੀਨੇ ਦੀ ਕੀਤੀ ਜੇਲ੍ਹ, ਜਿਹਦੇ 'ਚੋਂ ਇਹਨੂੰ 40% ਅੱਧਾ ਟਾਈਮ ਕਰਨਾ ਪੈਣਾ, ਮਤਲਬ 9 ਮਹੀਨੇ ਜੇਲ੍ਹ ਹੋਣ। ਉਸ ਤੋਂ ਬਾਅਦ ਇਹਨੂੰ ਕਰਨਾ ਡਿਪੋਰਟ ਕਿਸ਼ੋਰ ਕੁਮਾਰ ਨੂੰ। 10 ਸਾਲ ਦਾ ਬੈਨ ਆਰਡਰ ਲੱਗਾ। ਚੱਲ ਇੰਡੀਆ 'ਚ ਕਰੀ ਜਾਵੇ ਤੰਗ ਹੱਬ ਜਣਾ ਕਿ ਉੱਥੇ ਜੇ ਇੰਡੀਆ 'ਚ ਇੱਦਾਂ ਕਰਦਾ ਇਹਦੇ ਛਿੱਤਰ ਮਾਰ ਕੇ ਇਹਨੂੰ ਬੁਰਾ ਹਾਲ ਕਰ ਦੇਣਾ ਸੀ। ਜੇ ਇੰਡੀਆ ਪਾਕਿਸਤਾਨ ਬੰਗਲਾਦੇਸ਼ ਇੱਦਾਂ ਕਰਦਾ ਤਾਂ ਇਹ would have skinned him alive, no doubt। ਤੇ ਉਹਨਾਂ ਨੂੰ ਕੁੱਟ ਪੈ ਕੇ ਹੱਡ ਪੈਰ ਭੰਨ ਦੇਣੇ ਉਹਨਾਂ ਨੇ। ਇੱਥੇ ਆ ਕੇ ਇੱਕ ਤਾਂ ਤੁਸੀਂ ਯੂਨੀ ਨਹੀਂ ਆਉਂਦੇ, ਦੂਜੇ ਤੁਸੀਂ ਓਵਰਸਟੇ ਕਰਦੇ। ਸਾਰੇ ਨਹੀਂ ਕੁਛ ਤੁਹਾਡੇ 'ਚੋਂ, ਤੁਹਾਨੂੰ ਪਤਾ ਕਿ ਕੌਣ ਹੈ। ਫਿਰ ਤੁਸੀਂ ਏਦਾਂ ਦੇ ਕੰਮ ਕਰਦੇ ਆ। ਫਿਰ ਤੁਸੀਂ ਪਤਾ ਕੀ ਕਹਿੰਦੇ, ਸਾਨੂੰ ਪੱਕੇ ਨਹੀਂ ਕਰਦੇ,
ਸਾਨੂੰ ਪੱਕੇ ਨਹੀਂ ਕਰਦੇ, ਗੌਰਮੈਂਟ ਤੁਹਾਡੇ ਬਾਰੇ ਸੋਚਦੀ ਨਹੀਂ। ਹੁਣ ਸੋਚਣ ਲੱਗ ਪਈ, ਹੁਣ ਤਾਂ ਹੀ ਰਿਮੂਵਲ ਰੇਟ ਵੱਧ ਗਏ ਤੇ ਡਿਟੈਂਸ਼ਨ ਰੇਟ ਵੀ ਵੱਧ ਗਏ। ਹੁਣ ਤੁਹਾਡੇ ਬਾਰੇ ਹੀ ਸੋਚ ਰਹੀ ਹੈ ਗਵਰਨਮੈਂਟ, ਤੇ ਇਹਨੂੰ ਹੁਣ ਆਟੋਮੈਟਿਕ ਡੈਪੋਰਟੇਸ਼ਨ ਹੋਣੀ ਆ। ਜੇ ਤੁਹਾਤੋਂ ਆਪਣੀ ਹਵਸ ਨਹੀਂ ਕੰਟਰੋਲ ਹੁੰਦੀ ਨਾ, ਜੇ ਤੁਹਾਡੇ 'ਚ ਕਾਮ ਜ਼ਿਆਦਾ ਹੈ ਨਾ, ਤੁਸੀਂ ਘਰ 'ਚ ਆਪਣੇ ਰੂਮ 'ਚ ਬਹਿ ਕੇ ਟੋਲਟ 'ਚ ਕੁੰਡੀ ਲਾ ਲਿਆ ਕਰੋ, ਤਾਂ ਆਪਣਾ 10-15 ਮਿੰਟ ਇੰਜੋਏ ਕਰ ਲਿਆ ਕਰੋ, ਹੈ ਨਾ, ਜੋ ਵੀ ਹੁੰਦਾ ਤੁਸੀਂ ਕਰ ਲਿਆ ਕਰੋ, ਤੇ ਤੁਸੀਂ ਦੂਜਿਆਂ ਨੂੰ ਤੰਗ ਨਾ ਕਰੋ। ਐਂਡ ਮੈਂ ਔਰਤਾਂ ਨੂੰ ਦੱਸ ਦਿੰਦਾ ਜੀ ਕਿ ਜੇ ਤੁਹਾਨੂੰ ਕੋਈ ਇੱਦਾਂ ਤੰਗ ਕਰਦਾ ਤਾਂ ਤੁਸੀਂ ਠਹਿਰੋ ਨਾ, ਤੁਸੀਂ ਉਸੇ ਵੇਲੇ ਪੁਲਿਸ ਨੂੰ ਰਿਪੋਰਟ ਕਰੋ। ਪੁਲਿਸ ਤੁਹਾਡੀ ਮਦਦ ਕਰਨ ਲਈ ਬੈਠੀ, ਤੁਹਾਡੀ ਐਕਸ਼ਨ ਕਰਨ ਲਈ ਬੈਠੀ। ਹੋਊ ਪਰੇ, ਛੱਡੋ ਪਰੇ, ਇੱਦਾਂ ਨਾ ਕਰੋ। ਮੈਂ ਕਈ ਅਕਸਰ ਔਰਤਾਂ ਨੂੰ ਦੇਖਿਆ ਕਿ ਉਹਨਾਂ 6 ਮਹੀਨੇ 7 ਮਹੀਨੇ ਕੁਛ ਨਹੀਂ ਕਰਦੀ ਇਹਦੇ ਬਾਰੇ। ਫਿਰ ਮੈਂ ਉਹਨਾਂ ਨੂੰ ਇੱਕ ਸਵਾਲ ਪੁੱਛਦਾ, ਮੈਂ ਕਿਹਾ ਜੇ ਤੇਰੀ ਧੀ ਨਾਲ ਇੱਦਾਂ ਕੋਈ ਕਰੇ ਤੂੰ ਪੁਲਿਸ ਨੂੰ ਦੱਸੂਗੀ? ਕਹਿੰਦੀ ਹਾਂ ਮੈਂ ਤਾਂ ਉਸੇ ਵਕਤ ਦੱਸੂਗੀ। ਮੈਂ ਕਿਹਾ ਤੂੰ ਕਿਸੇ ਦੀ ਧੀ ਨਹੀਂ, ਤੂੰ ਕਿਸੇ ਦੀ ਭੈਣ ਨਹੀਂ ਹੈਗੀ? ਕਹਿੰਦੀ ਮੈਂ ਹੈਗੀ ਹਾਂ। ਮੈਂ ਕਿਹਾ ਫਿਰ ਤੂੰ ਕਿਉਂ ਅਲਾਓ ਕਰਦੀ ਆ ਆਪਣੇ ਆਪ ਨੂੰ? ਮੈਂ ਕਿਹਾ ਜੇ ਤੂੰ ਅਲਾਓ ਕਰਦੀ ਆ, ਤੇਰਾ ਨਿਆਣਾ ਦੇਖ ਰਿਹਾ ਕਿ ਹਾਂਜੀ ਇਹ ਠੀਕ ਹੈ, ਸਟੈਂਡ ਨੋਰਮਲ ਬਿਹੇਵੀਅਰ, ਉਹਨੂੰ ਵੀ ਕਹਾ ਇਹੀ ਸੋਚਣਾ ਕਿ ਹਾਂ ਚੱਲ ਛੋ ਪੜੇ ਛੱਡ ਪੜੇ। ਇਫ ਐਨੀਵਨ ਤੁਹਾਨੂੰ ਤੰਗ ਕਰ ਰਿਹਾ, ਤੁਸੀਂ ਪੁਲਿਸ ਨੂੰ ਫੋਨ ਕਰੋ ਉਸੇ ਵੇਲੇ। 101 ਨੂੰ ਫੋਨ ਕਰ ਸਕਦੇ। ਜੇ ਤੁਹਾਡੀ ਜਾਨ ਨੂੰ ਖਤਰਾ 999 ਨੂੰ ਫੋਨ ਕਰੋ, ਤਾਂ ਪੁਲਿਸ ਆ ਕੇ ਉੱਥੇ ਤੁਹਾਡੀ ਹੈਲਪ ਕਰੇਗੀ। ਉਹਨਾਂ ਦੀ ਸਪੈਸ਼ਲ ਯੂਨਿਟ ਆ ਕੰਮ ਦੀ। ਹਾਂ, ਤੇ ਜਿਹੜੇ ਮੇਰੇ ਵੀਰ ਆ ਥੋੜ੍ਹੇ ਇੱਦਾਂ ਦੇ ਹਵਸੀ ਟਾਈਪ, ਤੇ ਤੁਸੀਂ ਜੀ ਉੱਥੇ ਫੋਟੋ ਲਾ ਲਿਆ ਕਰੋ ਕੰਧ ਤੇ, ਕਟਰੀਨਾ ਜਿਹੜੇ ਮਰਜ਼ੀ ਲਾਓ ਤੁਸੀਂ। ਮੈਂ ਇੱਦਾਂ ਤੁਹਾਨੂੰ ਕਾਹਨੂੰ ਮੈਂ ਤੁਹਾਨੂੰ ਪਸੰਦ ਕਰਨਾ ਕਿਸੇ, ਮੈਂ ਵਿੱਕੀ ਦਾ ਵੀ ਵੈਰੀ ਕਿਉਂ ਬਣਨਾ, ਕੌਸ਼ਲ ਦਾ, ਹੈ ਨਾ, ਅਗਲੀ ਦੀ ਤਿਮੀ ਆ। ਤੁਸੀਂ ਜਿਹੜੀ ਮਰਜ਼ੀ ਫੋਟੋ ਲਾ ਲਿਆ ਕਰੋ ਤਾਂ ਆਪਣਾ ਦਿਲ ਪਰਚਾ ਲਿਆ ਕਰੋ। ਹੈਂ, ਜਿੱਦਾਂ ਸ਼ਿੰਦਾ ਨਹੀਂ ਕਹਿੰਦਾ ਹੁੰਦਾ ਗਾਣੇ ਵਿੱਚ, ਹੇਮਾ ਮਾਲਿਨੀ ਦੀ ਫੋਟੋ ਸ਼ੀਸ਼ੇ ਉੱਤੇ ਲਾਈ ਨਹੀਂ, ਹੈਂ ਦੇਖ ਲੈਣਾ ਉਹਨੂੰ ਜਦੋਂ ਤੇਰੀ ਯਾਦ ਆਈ ਨਹੀਂ। ਏਦਾਂ ਲਾ ਲਿਆ ਕਰੋ ਤੁਸੀਂ, ਹੈ ਵੀ ਤੁਸੀਂ ਲਾ ਲਿਆ ਕਰੋ ਉਹਦੀ ਫੋਟੋ ਤਾਂ ਇੰਜੋਏ ਕਰ ਲਿਆ ਕਰੋ ਆਪਣੇ, ਨਾ ਜਿੱਦਾਂ ਆਪਣੇ ਹੱਥ ਦਿੱਤੇ ਹੋ ਉਹਦਾ ਇਸਤੇਮਾਲ ਕਰੋ, ਤੇ ਤੁਸੀਂ ਤੀਵੀਆਂ ਨੂੰ ਨਾ ਤੰਗ ਕਰੋ। ਤੇ ਮੇਰੀਆਂ ਭੈਣਾਂ ਸੁਰੱਖਿਅਤ ਰਹੋ, ਆਦੇ ਸਟੇ ਸੇਫ ਆਦੇ। ਇਹ ਐਕਸੈਪਟੇਬਲ ਬਿਹੇਵੀਅਰ ਨਹੀਂ ਹੈਗੀ। ਭਾਵੇਂ ਜੋ ਕਰ ਰਿਹਾ ਹੋਵੇ ਤੁਹਾਨੂੰ ਜਾਣਦਾ ਹੀ ਹੋਵੇ, ਸਟ੍ਰੇਟ ਅਵੇ ਤੁਸੀਂ ਪੁਲਿਸ ਨੂੰ ਫੋਨ ਕਰਨਾ। ਆਹ ਦੇਖੋ ਦੀ ਕਿਸ਼ੋਰ ਕੁਮਾਰ ਦੀ ਕਹਾਣੀ ਦੇਖੋ, ਹੈ ਉਹ ਦੁਨੀਆ 'ਚ ਨਹੀਂ ਰਿਹਾ, ਉਹਦਾ ਨਾਂ ਫਿਰ ਵੀ ਰੋਸ਼ਨ ਕਰੀ ਜਾਂਦੇ ਲੋਕ। ਦੇਖੋ ਹੈ ਕਿੱਦਾਂ ਦੇ ਕੰਮ ਕੀਤੇ ਉਹਦੇ ਨਾਲ। Put me off my ਕਿਸ਼ੋਰ ਕੁਮਾਰ songs for tonight. What am I gonna do? What are we gonna do with these geezers? ਫਿਰ ਤੁਸੀਂ ਕਹਿੰਦੇ ਜੀ ਇੱਥੇ ਦੇ ਲੋਕ ਤੁਹਾਨੂੰ ਲਾਈਕ ਨਹੀਂ ਕਰਦੇ। ਸੇਮ ਚੀਜ਼ ਮੈਂ ਕੈਨੇਡਾ ਦੇਖ ਕੇ ਆਇਆ, ਸੇਮ ਚੀਜ਼ ਜਦੋਂ ਮੈਂ ਆਸਟ੍ਰੇਲੀਆ ਸੀਗਾ ਉੱਥੇ ਦੇਖ ਕੇ ਆਇਆ। ਉੱਥੇ ਆਸਟ੍ਰੇਲੀਆ 'ਚ ਸ਼ਾਪਿੰਗ ਮਾਲਾਂ ਦੇ ਵਿੱਚ ਖੜੇ 6-7 ਜਣੇ ਇਕੱਠੇ ਖੜੇ ਆ, ਉਹ ਦੇਖੀ ਜਾਂਦੇ ਜਦੋਂ ਗੋਰੀ ਨਹੀਂ ਕਦੇ ਦੇਖੀ ਹੁੰਦੀ। ਮੈਂ ਕਿਹਾ ਤੁਹਾਡੀ ਵੱਜਣੀ ਆ ਜਿੱਦਾਂ ਤੁਸੀਂ ਕਰਦੇ ਆ, ਜੇ ਇੱਦਾਂ ਤੁਸੀਂ ਪਿੰਡ ਵੀ ਕਰੋ ਤਾਂ ਵੀ ਵੱਜਣੀ ਸੀਗੀ। ਸੋ ਇਹਨਾਂ ਨੂੰ ਢਿੱਲ ਨਾ ਦਿਓ, ਇਹਨਾਂ ਨੂੰ ਗ੍ਰਿਫਤਾਰ ਕਰਾਓ। ਜਿਹੜਾ ਕਰਦਾ ਇਹ ਕੱਲ੍ਹ ਨੂੰ ਅੱਜ ਤੁਹਾਨੂੰ ਦੇਖਦੇ, ਕੱਲ੍ਹ ਨੂੰ ਤੁਹਾਡੀਆਂ ਭੈਣਾਂ ਨੂੰ ਦੇਖਣਾ, ਫਿਰ ਤੁਹਾਡੀਆਂ ਲੜਕੀਆਂ ਨੂੰ ਦੇਖਣਾ। ਆਪਣੀ ਲੜਕੀਆਂ ਨੂੰ ਦੱਸੋ ਐਂਡ ਭੈਣਾਂ ਨੂੰ ਦੱਸੋ ਦਿਸ ਕਾਈਂਡ ਆਫ ਬਿਹੇਵੀਅਰ ਇਜ਼ ਨਾਟ ਟੋਲਰੇਬਲ, ਆਪਾਂ ਐਕਸੈਪਟ ਨਹੀਂ ਕਰਨਾ। ਤਾਂ ਜੇ ਤੁਸੀਂ ਗਲਤ ਕਰੋਗੇ ਤਾਂ ਤੁਹਾਡੀ ਫੋਟੋ ਜਿੱਦਾਂ ਇਹਨਾਂ ਦੀ ਲੱਗੀ ਹੋਆ ਨਾ ਇੱਥੇ ਲੱਗੂਗੀ ਤਾਂ ਪੂਰੀ ਦੁਨੀਆ 'ਚ ਸਰਕੂਲੇਟ ਹੋਊਗੀ। ਫਿਰ ਤਾਂ ਤੁਸੀਂ ਕੁੜੀ ਦਾ ਇੱਕ ਪਾਸੇ, ਤੁਹਾਨੂੰ ਕਿਸੇ ਨੇ ਝੋਟੀ ਵੀ ਨਹੀਂ ਦੇਣੀ, ਭਾਵੇਂ ਪਾਸਪੋਰਟ ਲਾ ਲਈ ਹੋਵੇ ਤੁਹਾਡੇ ਕੋਲ। ਹਾਂਜੀ, ਇਹ ਲਓ ਪਹਿਲੀ ਸਟੋਰੀ ਆ ਠਾਊ ਜੀ ਨਾ, ਮੈਂ ਤੁਹਾਨੂੰ ਦੱਸਿਆ ਸੀ ਮਸਾਲੇ ਵਾਲੀਆਂ। ਅੱਜ ਤੁਸੀਂ ਚਾਹ ਇੱਕ ਹੋਰ ਬਣਾ ਲਓ ਹੁਣ ਚਾਹ। ਹੁਣ ਅਗਲੀ ਸਟੋਰੀ ਵੱਲ ਜਾਂਦੇ ਆ। ਸੋ ਜੀ ਹੁਣ ਆਪਾਂ ਜਾਂਦੇ ਆ ਜੀ ਸਲੋ ਵੱਲ, ਕਿ ਤੁਹਾਨੂੰ ਪਤਾ ਸਾਡਾ ਹਰ ਕ੍ਰਾਈਮ ਵਾਚ ਦੇ ਵਿੱਚ ਅਧੂਰਾ ਰਹਿ ਜਾਂਦਾ ਜੇ ਆਪਾਂ ਸਲੋ ਨੂੰ ਮੈਂਸ਼ਨ ਨਾ ਕਰੀਏ। ਬਿਕੋਜ਼ ਇਹਨਾਂ ਕ੍ਰਾਈਮ ਫ੍ਰੀ ਏਰੀਆ ਤਾਂ ਰੱਬ ਨੇ ਸ਼ਾਇਦ ਘੱਟੇ ਹੀ ਬਣਾਇਆ ਹੋਊਗਾ, ਹੈ ਮੋਸਟ ਲਾਈਕ ਗਾਰਡਨ ਆਫ ਈਡਨ, ਨਥਿੰਗ ਰੋਂਗ ਹੈਪਨ। ਆਹ ਦੇਖੋ ਜੀ ਪਰਮਜੀਤ ਸਿੰਘ, ਇਹਨੂੰ ਜੀ ਹੋਈ ਜੇਲ੍ਹ 9 ਸਾਲਾਂ ਦੀ ਤਾਂ 2 ਮਹੀਨਿਆਂ ਦੀ, ਤੇ ਕਿੰਨੇ ਫਰਾਡ ਇਹਨ ਕੀਤੇ, ਹਜ਼ਾਰਾਂ ਹੀ ਪਾਉਂਡ ਦੇ, ਇਫ ਨੋਟ ਲੱਖਾਂ ਪਾਉਂਡ ਦੇ, ਬਰਕਸ਼ਾਇਰ, ਸਰੀ, ਹਾਰਟਫੋਰਡਸ਼ਾਇਰ, ਗ੍ਰੇਟਰ ਲੰਡਨ ਦੇ ਵਿੱਚ। ਪਰਮਜੀਤ ਸਿੰਘ ਜਿਹੜਾ ਉਰਫ ਇਹਨੂੰ ਪੋਲ ਸਿੰਘ ਵੀ ਸੱਦਿਆ, ਪੋਲ ਸੱਗੂ ਵੀ ਸੱਦਿਆ, 58 ਸਾਲ ਦਾ, ਮਤਲਬ 58 ਸਾਲ ਦਾ ਤੂੰ, in 10-15 years you might be dead. You've lived like 2/3 if not more of your life, and you're still mucking around and going to jail and doing frauds like this. ਇਹਨੂੰ ਜੀ ਰੈਡਿੰਗ ਕਰਾਊਨ ਕੋਰਟ ਤੇ ਸਜ਼ਾ ਦਿੱਤੀ ਗਈ। ਇਹਨ ਜੀ ਪਹਿਲਾਂ ਤਾਂ ਗਲਤ ਅਗਸਤ 2022 ਵਿੱਚ ਗਲਤ ਪੇਪਰ ਭਰ ਕੇ
ਟੈਨੈਂਸੀ ਲਈ। ਇਹਨੇ ਦੱਸਿਆ ਕਿ ਜੀ ਮੈਂ ਇੱਕ ਸਕਸੈਸਫੁਲ ਬਿਜ਼ਨਸ ਦਾ ਡਾਇਰੈਕਟਰ ਹੈਗਾ। 2 ਨੰਬਰ ਦੇ ਕਾਗਜ਼ ਦਿਖਾ ਲਏ ਲੈਂਡਲੋਰਡ ਨੂੰ, ਪੇ ਸਲਿਪ ਲੈਟਰ, ਫੇਕ HR ਮੈਨੇਜਰ ਦੇ। ਤੇ ਲੈਂਡਲੋਰਡ ਸਾਡੇ ਯਾਰ ਕਾ ਕਹਿੰਦਾ ਠੀਕ ਹੈ, ਬੰਦਾ ਠੀਕ ਹੀ ਹੋਣਾ। ਤੇ ਦਸੰਬਰ 2023 ਵਿੱਚ ਇੱਕ ਫਰੋਡ ਦਾ ਇੰਸੀਡੈਂਟ ਹੋਇਆ ਕਿ ਜੀ ਉਹਦੇ ਲੈਂਡਲੋਰਡ ਨੇ ਕਿਹਾ ਕਿ ਜੀ ਮੇਰਾ ਤਾਂ 45,000 ਦਾ ਨੁਕਸਾਨ ਕਰਾਤਾ, ਨਾਲੇ ਸਟ੍ਰੈਸ ਕਰਤਾ। ਜਿਹੜਾ ਵਿਕਟਿਮ ਸੀਗਾ ਉਹ ਕਹਿੰਦਾ ਜੀ ਕਿ ਮੈਂ ਕੋਈ ਟੈਨੈਂਟ ਹੈ ਹੀ ਨਹੀਂ, ਮੈਂ ਤਾਂ ਇਹਦਾ ਜਿਹਦੇ ਕਾਗਜ਼ ਵਰਤੇ ਸੀਗੇ ਕਿ ਜੀ ਇਹ ਤਾਂ ਸਾਰੇ 2 ਨੰਬਰ ਦੇ ਕਾਗਜ਼ ਆ। ਸੋ ਇਹਨੂੰ ਗ੍ਰਿਫਤਾਰ ਕਰ ਲਿਆ ਜੀ ਕਿ ਜੀ ਫਰੋਡ ਵਰਤੇ, ਲੋਕਾਂ ਦੇ ਡਾਕੂਮੈਂਟ ਫੋਰਜ ਡਾਕੂਮੈਂਟ ਕੀਤੇ। ਸੋ ਇਹਨੂੰ ਚਾਰਜ ਕੀਤਾ ਗਿਆ। ਸੋ ਇੱਕ ਵਹੀਕਲ ਦਾ ਵੀ ਫਰੋਡ ਕੀਤਾ, ਕਾਰ ਦੇ ਵਿੱਚ ਵੀ ਹੇਰਾਫੇਰੀ, ਗਲਤ ਪੇਪਰ ਕੀਤੇ। 5 ਲੱਖ ਦੀ ਕਾਰਾਂ ਦਾ ਫਰੋਡ ਕੀਤਾ। ਸੋ ਇਹਨੂੰ ਜਦੋਂ ਫੜਿਆ ਗਿਆ ਜੀ ਤਾਂ ਫਿਰ ਇਹਨੂੰ ਕਿਹਾ ਕਿ ਜੀ ਤੈਨੂੰ ਇਹ ਗਿਲਟੀ ਹੋਇਆ। ਫਿਰ ਜੀ ਇੱਕ ਫੋਨ ਦੇ ਕੰਪਨੀ ਦੇ ਨਾਲ 2 ਲੱਖ ਪਾਉਂਡ ਦਾ ਫਰੋਡ ਕੀਤਾ ਤੇ ਬਿਜ਼ਨਸ ਦੀ ਫੋਨ ਲਾਈਨਾਂ ਲਵਾ ਲਈਆਂ ਲੋਕਾਂ ਨੂੰ ਦਿਖਾ ਕੇ ਜੀ ਮੈਂ ਬਿਜ਼ਨਸਮੈਨ ਹਾਂ। ਤੇ ਫੇਕ ਬੈਂਕ ਸਟੇਟਮੈਂਟਾਂ ਲਾਉਂਦਾ ਰਿਹਾ। 14 ਡਾਇਰੈਕਟਰਾਂ ਦੀ ਨਕਲ ਕੀਤੀ, 28 ਡਿਫਰੈਂਟ ਬਿਜ਼ਨਸ ਐਡਰੈਸ ਯੂਜ਼ ਕੀਤੇ। ਫਿਰ ਜਦੋਂ ਇਹਨੂੰ ਜੇਲ੍ਹ ਗਿਆ ਫਿਰ ਜੀ ਮੈਂ ਕਿਹਾ ਕਿ ਜੀ ਮੈਂ ਗਿਲਟੀ ਹਾਂ। ਇੱਕ ਆਲਸੋ ਝੂਠ ਨਾਲ ਡਰਾਈਵਿੰਗ ਲਾਇਸੈਂਸ ਲੈਣ ਦੀ ਕੋਸ਼ਿਸ਼ ਕੀਤੀ, ਫੇਕ ਨਾਲ। ਇਹਦੇ ਤੇ ਚਾਰਜ ਹੀ ਇੰਨੇ ਲੱਗੇ ਸੀ ਮੇਰੇ ਤੋਂ ਤਾਂ ਗਿਣੇ ਨਹੀਂ ਹੁੰਦੇ। ਆ 20-30 ਚਾਰਜ ਤਾਂ ਮੈਂ ਹੀ ਆਪ ਇੱਥੇ ਪੜ੍ਹ ਰਿਹਾ ਨਾ। ਸੋ ਉਹਦੇ ਵਿੱਚ ਤਾਂ ਜੱਜ ਨੇ ਕਿਹਾ, ਕਹਿੰਦਾ ਤੂੰ ਯਾਰ ਖਤਰਾ ਆ ਲੋਕਾਂ ਨੂੰ, ਤੂੰ ਤਾਂ ਕਰ ਦੂੰਗਾ ਲੋਕਾਂ ਨੂੰ ਪਾਗਲ, ਆਈਡੀਆ ਬਣਾ ਕੇ ਆਪਣਾ ਡਿਫਰੈਂਟ, ਤਾਂ ਤੈਨੂੰ ਜੇਲ੍ਹ ਭੇਜਣਾ ਪੈਣਾ। ਕਹਿੰਦੇ ਤੂੰ ਇਹ ਗ੍ਰਿਫਤਾਰ ਵੀ ਹੋਇਆ ਸੀ ਫਿਰ ਵੀ ਫਰੋਡ ਕਰੀ ਜਾਂਦਾ ਸੀ, ਮਤਲਬ ਜ਼ਮਾਨਤ ਤੇ ਵੀ। ਤੇ ਇਹਨੂੰ ਪਤਾ ਨਹੀਂ ਪੈਦਾਇਸ਼ੀ ਇੱਦਾਂ ਦਾ, ਪਤਾ ਨਹੀਂ ਆਦਤ ਪੈ ਗਈ, ਇਹ ਨਹੀਂ ਹਟਿਆ ਜੀ। ਤੇ ਕਹਿੰਦਾ ਜੱਜ ਕਹਿੰਦਾ ਇਹਦੇ ਜਿਹੜੇ ਅਫੈਂਸ ਆ ਇਹ ਪਹਿਲਾਂ ਹੀ ਸੋਚ ਸਮਝ ਕੇ ਕੀਤੇ ਸੀ, ਝੂਠੇ ਆਈਡੀਆ ਬਣਾਉਣ ਲਈ, ਐਪਲੀਕੇਸ਼ਨਾਂ ਲਈ, ਤੇ ਫਰੋਡ ਕਰਨ ਦੀ ਕੋਸ਼ਿਸ਼ ਇਹ ਕਰਦਾ ਸੀ ਆਪਣੇ ਵਿਕਟੀਮਾਂ ਦੇ ਨਾਲ। ਸੋ ਇਹ ਕਾਫੀ ਮਤਲਬ ਦਿਮਾਗ ਕਿੱਦਾਂ ਚੱਲਦਾ ਸੀ ਪੁੱਠੇ ਕੰਮ ਨੂੰ। ਕਹਿੰਦੇ ਨਾ ਜ਼ਰੂਰ ਐਤਵਾਰ ਵਾਲੇ ਦਿਨ ਸ਼ਾਇਦ ਜੰਮਿਆ ਹੋ, ਹੈ ਨਾ, ਪੈਰ ਪਹਿਲਾਂ ਨਿਕਲੇ ਹੋਣੇ ਇਹਦੇ ਜ਼ਰੂਰ। ਉਲਟੇ ਬੰਦਿਆਂ ਦਾ ਇਹੀ ਹਿਸਾਬ ਹੁੰਦਾ ਸਾਡੇ ਪਿੰਡਾਂ 'ਚ ਧੰਦੇ ਕਹਿੰਦੇ ਹੁੰਦੇ ਆ। ਹਾਂ ਚਲੋ ਐਤਵਾਰ ਵਾਲੇ ਦਿਨ ਤਾਂ ਜੰਮਿਆ ਹੋ, ਬੁੜੇ ਦੀ ਛੁੱਟੀ ਉਹਨੇ ਕਰਾਈ ਹੋ, ਹੈ ਨਾ, ਉਹ ਛੁੱਟੀ ਵਾਲਾ ਦਿਨ ਹੈ। If he did, was born on a Sunday, he's very thoughtful. So ਇਹਨੂੰ ਜੀ ਹੁਣ 9 ਸਾਲ ਦੀ ਜੇਲ੍ਹ ਹੋਈ। Why do you people do this? ਇੱਥੇ ਪੈਦਾ ਹੋ ਕੇ ਇੱਥੇ ਜੰਮ ਪਲ ਕੇ ਤੁਹਾਨੂੰ ਕੀ ਲੋੜ ਆ ਇਹ ਫਰੋਡ ਕਰਨ ਲਈ? ਜੇ ਤੁਹਾਨੂੰ ਨਹੀਂ ਕੁਝ ਖਾਣ ਨੂੰ ਮਿਲਦਾ ਤਾਂ ਤੁਸੀਂ ਚਲ ਜਾਓ, ਬੈਨੀਫਿਟ ਤੇ ਬਹਿ ਜਾਓ, ਹੈ ਨਾ। ਐਸ ਮੁਲਕਾਂ 'ਚ ਆ ਕੇ ਰਹਿ ਕੇ ਜੰਮ ਪਲ ਕੇ ਵੀ ਤੁਸੀਂ ਇੱਦਾਂ ਦੇ ਕੰਮ ਕਰਨੇ ਆ। I'm amazed at this and shocked as in like, why do you do this? Yeah, ਮਤਲਬ ਤੁਹਾਡੀ granddad ਬਣਨ ਦੀ ਏਜ ਹੋਈ ਹੋ, but now some people still mucking around, ruining their life and then blaming the rest of the world for it. ਚਲੋ ਜੀ, ਤੇ ਪੋਲ ਸੱਗੂ ਦਾ ਤਾਂ ਪੋਲ ਸਿੰਘ ਇਹਦਾ ਪਹਿਲਾਂ ਨਾਂ ਹੀ ਨਹੀਂ ਪਤਾ ਕਿਸੇ ਨੂੰ, ਹਾਂ, ਕਿ ਇਹ ਹੈ ਕੀ। ਜੇ ਕਿਸੇ ਨੂੰ ਪਤਾ ਹੋਵੇ ਤੁਹਾਡੇ ਚੋਂ ਤਾਂ ਜ਼ਰੂਰ ਦੱਸ ਦਿਓ, ਹੈ ਨਾ। ਜਿਹੜਾ ਬਰਥ ਸਰਟੀਫਿਕੇਟ ਤੁਸੀਂ ਲੈ ਕੇ ਫਿਰਦੇ ਹੋ ਉਹ ਵੀ ਫਰੋਡ ਹੀ ਹੋਣਾ। ਸੋ ਇਹ ਪਤਾ ਨਹੀਂ ਕੌਣ ਹੈ, ਇਹ ਤੁਹਾਨੂੰ ਪਤਾ ਹੋ, ਪਰ ਸਲੋ ਦਾ ਨਾਂ once again slough into Desi Crimewatch. So slough people, we don't let you down, man. We don't let you down. You never let me down. You always represent, you always turn up. Respect or disrespect. ਫਿਰ ਜੀ ਫਰੋਡ 'ਚ ਦੇਖੋ ਤੁਸੀਂ ਹਟਦੇ ਨਹੀਂ। ਤੁਸੀਂ ਫਰੋਡ 'ਚ ਤਾਂ ਆਪਣੇ ਬਜ਼ੁਰਗਾਂ ਨੂੰ ਨਹੀਂ ਬਖਸ਼ਦੇ, ਤਾਂ ਖਾਸ ਤੌਰ 'ਤੇ ਜਿਹੜੇ ਬਜ਼ੁਰਗ ਆ ਉਹ ਇੱਕ ਟਾਰਗੇਟ ਹੁੰਦੇ। ਤੁਹਾਨੂੰ ਚੇਤਾ ਹੋਊਗਾ ਨਵਦੀਪ ਆਇਆ ਸੀਗਾ from the police and he said, look, often elderly people get targeted for fraud. ਇਹਨਾਂ ਨੂੰ ਦੱਸਦਾ ਜੀ, ਇੱਕ ਤੁਹਾਨੂੰ ਆਹ ਫੋਟੋ ਜੋ ਜੀ ਹੈਗੀ ਆ ਸ਼ਹਿਜ਼ਾਦਾ ਨਵਾਜ਼, ਨਾ ਮਾਪੇ ਨਾ ਤੇ ਨਾ ਸ਼ਹਿਜ਼ਾਦਾ ਰੱਖਿਆ ਸੀ, ਹੈ ਨਾ, ਕਿ ਰਾਜੇ ਤੋਂ ਇੱਕ ਘੱਟ ਹੁੰਦਾ, ਰਾਜੇ ਦਾ ਪੁੱਤਰ ਹੁੰਦਾ ਸ਼ਹਿਜ਼ਾਦਾ, ਪ੍ਰਿੰਸ, ਹੈ ਨਾ। ਨਵਾਜ਼ ਵੀ ਰੱਖਤਾ ਨਾਂ 'ਚ, ਹੈ ਨਾ। ਦੇਖੋ ਕੰਮ ਮੈਨੂੰ ਤਾਂ ਪੂਰੇ ਪੁੱਠੇ ਹੀ ਕੀਤੇ ਆ।
ਸ਼ਹਿਜ਼ਾਦਾ ਨਹੀਂ, ਭਿਕਾਰੀ ਵਾਲੇ ਨਾਲ ਕੰਮ ਕੀਤੇ ਆ। ਭਿਕਾਰੀ ਇਹ ਜੀ ਹੈਗਾ ਸ਼ਹਿਜ਼ਾਦਾ ਨਵਾਜ਼, ਤੁਸੀਂ ਦੇਖ ਰਹੇ ਆ। ਇਹ ਹੇਜ਼ ਤੋਂ ਆ ਜੀ। ਐਂਡ ਇਸ ਬਜ਼ੁਰਗਾਂ ਤੇ ਸਿਆਣੇ ਲੋਕਾਂ ਤੇ ਉਹਨਾਂ ਨੂੰ ਸ਼ਿਕਾਰ ਬਣਦਾ ਸੀ। ਇੱਥੇ ਤੱਕ ਕਿ 95 ਸਾਲ ਦੇ 95-year-old people became his victims. He used to fleece them of their cash. ਇਹ Barrow Hall Road ਹੇਜ਼ ਵਿੱਚ ਰਹਿੰਦਾ ਸੀ। 41 ਸਾਲਾਂ ਦਾ 41-year-old. What are you doing ripping 95-year-olds off? Who could be like your grandma? ਇਹਨੂੰ ਸ਼ਰਮ ਨਹੀਂ ਆਈ ਤੈਨੂੰ? ਇਹਨੂੰ 17 ਮਹੀਨਿਆਂ ਦੀ ਜੇਲ੍ਹ ਹੋਈ ਜੀ। ਤੇ 9 ਕਾਊਂਟ ਚੋਰੀ ਦੇ, 5th ਦੇ, 8 ਕਾਊਂਟਸ ਫਰੋਡ ਦੇ। ਸੋ ਜੂਨ ਔਰ ਅਗਸਤ ਇਸ ਸਾਲ ਦੇ ਵਿੱਚ ਇਹ ATM ਤੇ ਜਾ ਕੇ ਕੈਸ਼ ਪੁਆਇੰਟ ਜਿੱਥੋਂ ਕਾਰਡ ਪਾ ਕੇ ਪੈਸੇ ਕਢਾਈਦੇ ਆ, ਟੈਸਕੋ ਤੋਂ ਸੈਂਸਬਰੀ ਦੇ ਕੋਲ, ਵੈਸਟ ਲੰਡਨ ਵਿੱਚ, ਵਾਟਫੋਰਡ ਵਿੱਚ, ਬਕਿੰਗhamਸ਼ਾਇਰ, ਯੋਰਕਸ਼ਾਇਰ ਦੇ ਵਿੱਚ ਵੇਟ ਕਰਦਾ ਸੀ ਕਿ ਇਹਨਾਂ ਦੇ ਜਿਹੜੇ ਸ਼ਿਕਾਰ, ਇਹਦੇ ਸ਼ਿਕਾਰ 70 ਤਾਂ 95 ਸਾਲਾਂ ਦੇ ਵਿੱਚ ਸੀਗੇ। ਤੇ ਉਹ ਜਦੋਂ ਮਸ਼ੀਨ ਤੇ ਜਾਂਦੇ ਸੀ, ਇਹ ਮੋੜੇ ਜਾ ਕੇ ਚਲ ਜਾਂਦਾ ਸੀ, ਉਹਨਾਂ ਨੂੰ ਦੱਸਦਾ ਸੀ ਨਹੀਂ ਜੀ ਇਹ ਤਾਂ ਟੁੱਟ ਗਿਆ, ਖਰਾਬ ਆ ਮਸ਼ੀਨ। ਫਿਰ ਇਹ ਕਹਿੰਦਾ ਨਹੀਂ ਮੈਂ ਤੁਹਾਡੀ ਹੈਲਪ ਕਰਦਾ, ਮੈਂ ਇਹਨੂੰ ਫਿਕਸ ਕਰਦਾ। ਉਹਦੇ ਕਾਰਡ ਲੈ ਕੇ ਉਹਨਾਂ ਤੋਂ ਪਿੰਨ ਲੈ ਲੈਂਦਾ ਸੀਗਾ ਬਜ਼ੁਰਗਾਂ ਤੋਂ। ਫਿਰ ਜੀ ਉਹ ਕਾਰਡਾਂ ਦਾ ਪਿੰਨ ਤਾਂ ਇਹਦੇ ਕੋਲ ਹੱਥ ਆ ਗਿਆ, ਕਾਰਡ ਨੰਬਰ ਤਾਂ ਪਿੰਨ। ਫਿਰ ਜੀ ਕੈਸ਼ ਇਹ ਚੋਰੀ ਕਰਦਾ ਸੀਗਾ। 2200 ਪਾਉਂਡ ਇਹ ਲੋਕਾਂ ਦੇ ਕਾਰਡਾਂ 'ਚੋਂ ਚੱਕਿਆ। ਸਿਆਣਿਆਂ ਦੇ, ਬਜ਼ੁਰਗਾਂ, ਉਹਨਾਂ ਦੀ ਪਤਾ ਨਹੀਂ ਪੈਨਸ਼ਨ ਦੇ ਪੈਸੇ ਸੀ, ਪਤਾ ਨਹੀਂ ਉਹਨਾਂ ਦੇ ਬੱਚਿਆਂ ਨੇ ਦਿੱਤੇ ਹੋਗੇ। ਲੁੱਕ ਦਿਸ ਕਮ। ਸੋ ਆਹ ਦੇਖੋ ਜੀ, ਇਹਦੀ ਫੋਟੋ ਦੇਖੋ ਕਿ ਇਹ ਬੜਾ ਸਮਾਰਟ ਬਣ ਕੇ ਜਾਂਦਾ ਸੀ। ਉਹਨਾਂ ਦੇ ਬੈਂਕ ਕਾਰਡ 'ਚੋਂ ਕੱਢ ਕੇ ਕੈਸ਼ ਕਰਦਾ ਸੀ ਤੇ ਉਹਨਾਂ ਦੇ ਕਾਰਡਾਂ ਦੇ ਨਾਲ ਲਾਂਡਰੀ ਆਈਟਮ, ਬੈਟਰੀਆਂ ਖਰੀਦਣਾ। ਫਿਰ ਉਹ ਅਗਸਤ ਵਿੱਚ ਉਹਨਾਂ ਨੇ ਫੜ ਲਿਆ ਪੁਲਿਸ ਵਾਲਿਆਂ ਨੇ। ਤੇ ਉਹਨਾਂ ਨੇ ਇਹ ਕਿਹਾ ਨਵਾਜ਼ preyed on older members of society and dressed smartly in order to gain their trust. ਸੋ ਚੋਰ ਅਕਸਰ ਸੂਟ ਵੀ ਪਾ ਕੇ ਆਉਂਦੇ ਆ ਬਚ ਕੇ। ਤੇ ਕਹਿੰਦੇ ਜੀ 2-3 ਦਿਹਾੜੀ ਦੇ ਕਰ ਦਿੰਦਾ ਸੀ ਫਰੋਡ ਇੱਕ ਜਗ੍ਹਾ ਤੇ। ਇੱਕ ਟਾਈਮ ਤੇ ਤਾਂ ਆਪਣੇ ਇਹ ਹੌਲੀਡੇ ਸੀਗਾ, ਆਪਣੀ ਫੈਮਿਲੀ ਨਾਲ ਹੌਲੀਡੇ ਤੇ ਹੀ ਕਰ ਗਿਆ ਬਜ਼ੁਰਗ ਦਾ ਕੰਮ। ਵਿਚਾਰੇ ਉਹ ਵੀ ਹੌਲੀਡੇ ਕਰਨ ਆਏ ਸੀ, ਕਰ ਗਿਆ ਕੰਮ ਇਹ। ਸੋ ਜੀ ਉਹ ਇਹ ਜਿਹੜੇ ਪੁਲਿਸ ਇਹਨਾਂ ਨੇ ਟੈਸਕੋ ਤੇ ਸਿਟੀ ਆਫ ਲੰਡਨ ਪੁਲਿਸ ਦੇ ਨਾਲ ਕੰਮ ਕਰਕੇ ਇਹਨਾਂ ਨੇ ਗਰੁੱਪ ਬਣਾਇਆ ਇੱਕ ਪ੍ਰੋਐਕਟਿਵ ਇਕਨੋਮਿਕ ਕ੍ਰਾਈਮ ਟੀਮ। ਤੇ ਉਹਨਾਂ ਨੇ ਇਹਨੂੰ ਫੜਿਆ ਤੇ ਜੀ ਕਹਿੰਦੇ ਯਾਰ ਬੰਦਾ ਇਹ ਤੁਹਾਨੂੰ ਤੰਗ ਕਰ ਰਿਹਾ। ਤੇ ਉਹਨਾਂ ਨੇ ਇਹਨੂੰ ਅਰੈਸਟ ਕਰਕੇ ਤਾਂ ਹੁਣ ਇਹਨੂੰ 17 ਮਹੀਨੇ ਵਿੱਚ ਲਈ ਜੇਲ੍ਹ ਹੋਈ ਆ। ਤਾਂ ਹੁਣ he will be a cash point for somebody, probably his soulmate. They will swipe and see, and you don't need no, you won't be asking for no PIN number, automatic entry. ਚਲੋ ਜੀ ਆਹ ਦੇਖੋ ਫਰੋਡੀਓ, ਉਹ ਚੋਰੋ। ਤੁਸੀਂ ਬਜ਼ੁਰਗਾਂ ਨੂੰ ਤਾਂ ਛੱਡ ਦਿਓ। ਇਹ ਲੋਕ ਤਾਂ ਸੱਚੀ ਨਾ ਆਪਣੇ ਬੱਚਿਆਂ ਦੇ ਸਕੇ ਆ, ਨਾ ਆਪਣੇ ਘਰ ਵਾਲਿਆਂ ਦੇ ਸਕੇ ਆ, ਨਾ ਇਹ ਲੋਕ ਜੀ ਬਜ਼ੁਰਗਾਂ ਦੇ ਸਕੇ ਆ। ਅੱਜ ਦਾ ਟਾਈਮ ਨਹੀਂ। ਉਹ ਬਜ਼ੁਰਗਾਂ ਨੂੰ ਮੈਂ ਖਾਸ ਤੌਰ ਤੇ ਮੈਸੇਜ ਦੱਸਾਂ, ਕਿਸੇ ਨੂੰ ਆਪਣਾ ਕਾਰਡ ਨਹੀਂ ਡਿਟੇਲ ਨਹੀਂ ਦੱਸਣਾ ਫੋਨ ਤੇ, ਕਿਸੇ ਨੂੰ ਆਪਣਾ ਪਿਨ ਨੰਬਰ ਨਹੀਂ ਦੱਸਣਾ। ਕਦੇ ਤੁਹਾਡਾ ਬੈਂਕ ਵਾਲਾ ਤੁਹਾਨੂੰ ਫੋਨ ਕਰਕੇ ਤੁਹਾਡਾ ਪਿਨ ਨੰਬਰ ਨਹੀਂ ਮੰਗੇਗਾ। ਸੋ ਬਿਲਕੁਲ ਨਹੀਂ ਤੁਸੀਂ ਕਰਨਾ। ਜੇ ਤੁਹਾਨੂੰ ਕੋਈ ਕਿਸੇ ਚੀਜ਼ ਦੀ ਪ੍ਰੋਬਲਮ ਹੈ, ਤੁਸੀਂ ਇਨ ਬ੍ਰਾਂਚ ਜਾ ਕੇ ਡੀਲ ਕਰ ਸਕਦੇ ਆ, ਜਾਂ ਤੁਸੀਂ ਐਪਸ ਲੈ ਕੇ ਜੋ ਹੈਗੇ ਆ ਔਨ ਫੋਨ ਤੇ ਕਰੋ। ਤੁਸੀਂ ਬਿਲਕੁਲ ਨਹੀਂ ਵਿਸ਼ਵਾਸ ਕਰਨਾ ਕਿਸੇ ਤੇ। ਜੇ ਕੋਈ ਤੁਹਾਡਾ ਫਰੈਂਡ ਹੋਵੇ ਜਾਂ ਕੋਈ ਕੁਛ ਵੀ ਹੋਵੇ, ਬਿਲਕੁਲ ਨਹੀਂ ਡਿਟੇਲਸ ਦੇਣੇ, ਕਿ ਤੁਹਾਡੇ ਨਾਲ ਫਰੋਡ ਕਰਨਾ ਜ਼ਿਆਦਾ ਇਹਨਾਂ ਨੂੰ ਈਜ਼ੀ ਲੱਗਦਾ, ਜਾਣ ਬੁੱਝ ਕੇ ਤੁਹਾਨੂੰ ਸ਼ਿਕਾਰ ਬਣਾਉਂਦੇ ਆ। ਸੋ ਪਲੀਜ਼ ਸਾਡੇ ਬਜ਼ੁਰਗ ਬਚੇ ਰਹੋਗੇ। ਹੁਣ ਤੁਸੀਂ ਕਹੋਗੇ ਕਿ ਹਰਜਾਪ ਕਹਿੰਦਾ ਜੀ ਧੀਮੀਆਂ ਬਚ ਕੇ ਰਹਿਣ, ਨਿਆਣੇ ਬਚ ਕੇ ਰਹਿਣ, ਬਜ਼ੁਰਗ ਬਚ ਕੇ ਰਹਿਣ, ਕਿੱਥੇ ਸੇਫ ਕੌਣ ਆ? The answer to that is no one. No one is safe from these people. These people are proper scum of the earth. ਚਲੋ ਜੀ ਹੁਣ ਤੁਸੀਂ ਸੇਫ ਬਣੋ। ਤਾਂ ਆਪਾਂ ਜਾਂਦੇ ਬ੍ਰੇਕ ਵੱਲ, ਤਾਂ ਮਿਲਦੇ ਤੁਹਾਨੂੰ ਬ੍ਰੇਕ ਤੋਂ ਬਾਅਦ। ਹਾਂਜੀ, ਵੈਲਕਮ ਬੈਕ, ਵੈਲਕਮ ਟੂ ਹੋਮ। ਵੈਲ ਐਕਚੁਅਲੀ ਆਮ ਵੈਲਕਮਿੰਗ ਯੂ ਹੋਮ, ਬਿਕਾਜ਼ ਤੁਸੀਂ ਆਪਣੇ ਘਰਾਂ 'ਚ ਦੇਖ ਰਹੇ ਹੋ ਮੈਨੂੰ, ਹੈ ਨਾ। ਮੇਰੇ ਘਰ 'ਚ ਤਾਂ ਮੈਂ ਬੈਠਾ ਹੀ ਨਹੀਂ। ਰਾਈਟ, ਸੋ ਤੁਹਾਨੂੰ ਬੰਦੇ ਦਿਖਾ ਦਿੱਤੇ ਹੈ ਨਾ। ਪਰ ਦੇਖੋ ਮੈਂ ਇਕੁਅਲ ਰਾਈਟਸ ਵਿੱਚ ਬਿਲੀਵ ਕਰਦਾ ਹੈ ਨਾ। ਮੈਂ ਬਿਲੀਵ ਕਰਦਾ ਕਿ ਦੇਖੋ ਜਿੰਨਾ ਬੰਦੇ ਦਾ ਹੱਕ ਆ ਉਹਨਾਂ ਔਰਤ ਦਾ ਹੱਕ ਆ, ਹੈ ਨਾ। ਤੇ ਜੁਰਮ ਵਿੱਚ ਵੀ ਸਾਡੀਆਂ ਜਿਹੜੀਆਂ ਦੇਸੀ ਔਰਤਾਂ ਆ ਉਹ ਘੱਟ ਨਹੀਂ ਹੈਗੀਆਂ। ਉਹ ਕਹਿੰਦੀਆਂ ਨਹੀਂ ਹਰਜਾਪ ਭਾਜੀ ਇਹ ਕਿੱਦਾਂ ਹੋ ਜੂ ਕਿ ਦੇਸੀ ਕ੍ਰਾਈਮ-ਵਾਚ ਇਕੱਲੇ ਬੰਦੇ ਆਓ ਇਸ ਮਹੀਨੇ, ਆਪਾਂ ਨਹੀਂ ਪਿੱਛੇ ਕਿਸੇ ਤੋਂ ਘੱਟ। ਚਲੋ ਜੀ ਹੁਣ ਮੈਂ ਤੁਹਾਨੂੰ ਦੱਸਦਾ ਇੱਕ ਸਟੋਰੀ।
ਇੱਕ ਕਹਾਵਤ ਹੈ ਜੀ, ਕੇਅਰ ਨਰਸ ਦੀ ਦੁਨੀਆ ਤਰਸਦੀ। ਆਹ ਦੇਖੋ ਜੀ, ਤੇ ਇਹ ਜੀ ਸਾਡੀ ਇੱਕ ਕਥਾ ਆ, ਸਟੋਰੀ ਅਬਾਊਟ ਇੱਕ ਨਰਸ ਜੋ ਧੱਕੇ ਨਾਲ ਹੀ ਨਰਸ, ਫਰਾਡ ਨਾਲ ਹੀ ਬਣ ਗਈ। ਇਹਦਾ ਨਾਮ ਹੈਗਾ ਤਾਨੀਆ ਨਸੀਰ ਜੀ। ਇਹਨੂੰ ਵੇਲਜ਼ ਦੇ ਇੱਕ ਹਸਪਤਾਲ ਦੇ ਵਿੱਚ, ਬ੍ਰਿਜ ਐਂਡ ਦੇ ਵਿੱਚ 2019 ਦੇ ਵਿੱਚ ਇੱਕ ਵਾਰਡ ਮੈਨੇਜਰ ਬਣਾਤਾ, ਲੇਕਿਨ ਆਪਣੇ ਕੁਆਲੀਫਿਕੇਸ਼ਨ ਦਾ ਐਕਸਪੀਰੀਅੰਸ ਬਾਰੇ ਸਾਰਾ ਝੂਠ ਬੋਲੀ ਸੀਗੀ। ਸੋ ਇਹਨੂੰ ਜੀ ਹੋਈ 5 ਸਾਲ ਦੀ ਜੇਲ੍ਹ। ਹੁਣ ਉੱਥੇ ਨਰਸਿੰਗ ਕਰਿਆ ਕਰੂ ਵਿਚਾਰੀ, ਹੁਣ ਇਹਨੂੰ ਨਰਸ ਦੀ ਲੋੜ ਪੈਣੀ ਆ। ਐਂਡ ਕੀ ਹੋਇਆ ਸੀ, ਇਹਨੂੰ 5 ਮਹੀਨੇ ਉੱਥੇ ਵੇਲਸ ਕੰਮ ਕਰਦੀ ਰਹੀ ਤੇ ਉੱਥੇ ਇਹਨੂੰ ਤਕਰੀਬਨ 95,000 ਪਾਉਂਡ ਇਹਨੂੰ ਸੈਲਰੀ ਦੇ ਵਿੱਚ ਦਿੱਤਾ ਗਿਆ, ਜੋ ਇਹ ਤੋਂ ਵਾਪਸ ਹੁਣ ਲੈ ਰਹੇ ਆ। ਆਲਸੋ ਇਹ ਹਿਲਿੰਗਡਨ ਹਸਪਤਾਲ ਵਿੱਚ ਵੀ ਕੰਮ ਕਰਦੀ ਰਹੀ, ਜਿੱਥੋਂ ਇਹਨੂੰ 1,15,000 ਪਾਉਂਡ ਦੀ ਸੈਲਰੀ ਮਿਲਦੀ ਰਹੀ। ਸੋ ਉਹ ਹੁਣ ਇਹਨਾਂ ਤੋਂ ਮੁੜ ਕੇ ਲਈ ਜਾਣੀ ਆ। ਇਹ ਜੀ ਰਿਕਮਨਸਵਰਥ ਰਹਿੰਦੀ ਸੀ, ਹਾਰਟਫੋਰਡਸ਼ਾਇਰ, ਤੇ ਇਹਨੇ ਕਿਹਾ ਸੀ ਮੇਰੇ ਕੋਲ ਜੀ ਸਪੈਸ਼ਲ ਕਲੀਨਿਕਲ ਤੇ ਐਕੈਡੈਮਿਕ ਕੁਆਲੀਫਿਕੇਸ਼ਨ ਹੈਗੇ ਆ। ਇਹਨੇ ਵੀ ਕਿਹਾ ਸੀ ਮੈਂ ਜੀ ਆਰਮੀ ਦੇ ਵਿੱਚ ਰਿਜ਼ਰਵ ਮੈਡਿਕ ਸੀ, ਮੈਂ ਅਫਗਾਨਿਸਤਾਨ ਵਿੱਚ ਸਰਵਿਸ ਕਰਕੇ ਆਈ ਹਾਂ ਤੇ ਮੈਂ ਹਿਊਮੈਨਿਟੇਰੀਅਨ ਮਿਸ਼ਨ ਕੋਸੋਵੋ, ਸੀਰੀਆ, ਕੈਨੀਆ ਦੇ ਵਿੱਚ ਕਰਕੇ ਆਈ ਹਾਂ। ਇਹ ਸਾਰਾ ਝੂਠ ਸੀ, ਇਜ਼ ਆਲ ਲਾਈਜ਼। ਇਹਨੇ ਕਿਹਾ ਜੀ ਮੈਂ 2010 ਵਿੱਚ ਕੁਆਲੀਫਾਈ ਕੀਤਾ ਅਡਲਟ ਨਰਸਿੰਗ ਦੇ ਵਿੱਚ, ਜਦੋਂ ਕਿ ਇਹ ਗੱਲ ਸਹੀ ਨਹੀਂ ਸੀ, ਤੇ ਇਹ ਝੂਠੇ ਸਰਟੀਫਿਕੇਟ ਵੀ ਬਣਾ ਲਏ ਕੰਪਿਊਟਰ ਤੇ ਬਹਿ ਕੇ। ਐਕਚੁਅਲੀ ਤੈਨੂੰ ਆਈਟੀ ਵਿੱਚ ਹੋਣਾ ਚਾਹੀਦਾ ਸੀ, ਬਟ ਨਰਸਿੰਗ 'ਚ ਪਤਾ ਨਹੀਂ ਕਿਉਂ ਗਈ। ਫਿਰ ਇਹ ਪੀਡੀਆਟ੍ਰਿਕ ਯੂਨਿਟ ਵਿੱਚ ਕੰਮ ਕੀਤਾ ਹਿਲਿੰਗਡਨ ਵਿੱਚ, ਯਾਨੀ ਜਿੱਥੇ ਬੱਚਿਆਂ ਦੀ ਇਲਾਜ ਹੁੰਦਾ, ਹਿਲਿੰਗਡਨ ਹਸਪਤਾਲ। ਤੇ ਹੁਣ ਉੱਥੇ ਦੱਸਿਆ ਕਿ ਜੀ ਮੈਂ 5 ਸਾਲ ਚੈਲਸੀ ਐਂਡ ਵੈਸਟਮਿੰਸਟਰ ਹਸਪਤਾਲ 'ਚ ਕੰਮ ਕਰਦੀ ਰਹੀ। ਸੋ ਜਦੋਂ ਇਹ ਗੱਲਾਂ ਕਹੀਆਂ ਤੇ NHS ਜਿਹੜੀ ਹੁੰਦੀ ਉਹਦੀ ਆਪਣੀ ਕਾਊਂਟਰ ਫਰਾਡ ਯੂਨਿਟ ਹੁੰਦੀ ਹੈ NHS ਦੀ, ਕਿ ਦੇਖਣ ਲਈ ਕਿ ਜਿਹੜੇ ਲੋਕ ਆਪਾਂ ਰੱਖਦੇ ਆ ਉਹ ਸਹੀ ਹੈ ਜਾਂ ਨਹੀਂ। ਤੇ ਉਹਨਾਂ ਨੇ ਤਾਂ ਜਦੋਂ HMRC ਨਾਲ ਚੈੱਕ ਕੀਤਾ, ਉਹ ਕਹਿੰਦੇ ਤੇਰਾ ਤਾਂ ਕੋਈ ਟੈਕਸ ਹੀ ਨਹੀਂ ਪੇ ਕੀਤਾ ਹੋਇਆ ਨਰਸ ਦੇ ਵਿੱਚ, ਤੂੰ ਤਾਂ ਕਹਿੰਦੀ ਮੈਂ ਆਰਮੀ 'ਚ ਕੰਮ ਕੀਤਾ, ਫਲਾਨੇ 'ਚ ਕੰਮ ਕੀਤਾ, ਚੈਲਸੀ ਵੈਸਟਮਿੰਸਟਰ, ਕਿ ਤੇਰੀ ਦਵਾਨੀ ਟੈਕਸ ਗਈ ਨਹੀਂ। ਰਿਮੈਂਬਰ ਇੱਕ ਨੰਬਰ ਤੇ ਤਾਂ ਇੱਕੋ ਨੰਬਰ ਪਾ ਕੇ ਇੰਸ਼ੋਰੈਂਸ ਨੰਬਰ ਤੇ ਸਾਰੇ ਰਿਕਾਰਡ ਨਿਕਲ ਆਉਂਦੇ। ਫਿਰ ਕਹਿੰਦੇ ਨਹੀਂ ਮੈਂ ਉੱਥੇ ਬਿਨਾਂ ਪੇ ਤੋਂ ਕੰਮ ਕੀਤਾ ਵਲੰਟੀਅਰ 5 ਸਾਲ ਲਈ। ਫਿਰ ਜੀ ਉਹਨਾਂ ਨੂੰ ਪੈ ਗਈ ਸ਼ੱਕ। ਇਹ ਬਕਿੰਗhamਸ਼ਾਇਰ ਯੂਨੀਵਰਸਿਟੀ ਦੇ ਵਿੱਚ ਪੜ੍ਹੀ ਸੀਗੀ, ਬਟ ਉੱਥੇ ਇਹਦਾ ਬੈਨੀਫਿਟ ਫਰਾਡ ਦਾ ਕਨਵਿਕਸ਼ਨ ਸੀਗੀ ਤੇ ਉੱਥੇ ਵੀ ਸਜ਼ਾ ਹੋਈ, ਅਨਪੇਡ ਵਰਕ। ਜਦੋਂ ਯੂਨੀਵਰਸਿਟੀ ਨੂੰ ਪਤਾ ਲੱਗਾ ਤਾਂ ਕਹਿੰਦੀ ਕਿ ਮੈਨੂੰ ਤਾਂ ਪਤਾ ਨਹੀਂ ਸੀ ਕਿ ਦੱਸਣ ਦੀ ਲੋੜ ਹੈ। ਤੇ ਇੱਕ ਲੈਟਰ ਵੀ ਫੇਕ ਲਿਆਈ ਪ੍ਰੋਬੇਸ਼ਨ ਸਰਵਿਸ ਤੋਂ ਕਿ ਜੀ ਇਹਨੂੰ ਦੱਸਣ ਦੀ ਲੋੜ ਨਹੀਂ, ਉਹ ਵੀ ਫੇਕ ਸੀ। ਮਤਲਬ ਕਿ ਕਿੰਨੇ ਲੈਟਰਾਂ 'ਚ ਕਿੰਨੀ ਮਾਹਿਰ ਆ ਟੂ ਮੇਕ ਦਾ ਵੈਰੀ। ਜੇ ਇੰਨਾ ਧਿਆਨ ਨਾਲ ਪੜ੍ਹ ਹੀ ਲੈਂਦੀ ਸ਼ਾਇਦ ਅਸੀਂ ਨਰਸ ਬਣੀ ਜਾਂਦੀ। ਤਾਂ ਜਿਹੜੀ ਬ੍ਰਿਜ ਐਂਡ ਦੇ ਵਿੱਚ ਵੇਲਸ ਦੇ ਵਿੱਚ ਹਸਪਤਾਲ ਸੀਗਾ, ਉੱਥੇ ਜਿਹੜੀ ਬੱਚਿਆਂ ਦੀ ਮੇਟਰਨ ਆ, ਉਹਨੇ ਦੇਖਿਆ ਕਿ ਯਾਰ ਇਹਦੀ ਕੁਆਲੀਫਿਕੇਸ਼ਨ ਡੇਟ ਦੀ ਮੈਨੂੰ ਸਹੀ ਨਹੀਂ ਲੱਗਦੀ ਹੈ ਨਾ, ਤੇ ਉਹਦੀ ਰਜਿਸਟ੍ਰੇਸ਼ਨ ਕੋਡ ਚੈੱਕ ਕੀਤੀ ਆ ਤੇ ਕੋਡ ਉਹ 'ਚ ਪਤਾ ਲੱਗਾ ਜੀ ਕਿ ਇਹ ਤਾਂ ਸਹੀ ਨਹੀਂ ਜੋ ਇਹ ਦੱਸ ਰਹੀ ਆ। ਐਂਡ ਐਕਚੁਅਲੀ ਵਨ ਆਫ ਦ ਲੀਸਟ ਕੁਆਲੀਫਾਈਡ ਮੈਂਬਰਸ ਆ ਸਟਾਫ ਦੀ। ਸੋ ਉਹ ਜੀ ਜਦੋਂ ਇੱਕ ਝੂਠ ਉੱਧਰ ਆ ਤਾਂ ਸਾਰੇ ਝੂਠ ਇਹਦੇ ਉੱਧਰ ਗਏ। ਕਹਿੰਦੀ ਮੈਂ ਜੀ ਆਰਮੀ 'ਚ ਕੰਮ ਕਰਦੀ ਰਹੀ ਤੇ ਹਰ ਸਮਰ ਕਹਿੰਦੀ ਮੈਂ ਛੁੱਟੀ ਲੈਂਦੀ ਸੀ ਕਿ ਮੈਂ ਟ੍ਰੇਨਿੰਗ ਕੈਂਪ ਜਾਣਾ ਆਰਮੀ ਦੇ। ਇਹ ਘਰ ਬਹਿ ਕੇ ਛੁੱਟੀਆਂ ਮਾਰਦੀ ਸੀ ਪੇਡ। ਇਹਨੂੰ ਉਹ ਚੀਜ਼ ਦੀ ਨਹੀਂ ਕਹਿ ਰਹੀ ਕਿ ਇਹਦੇ ਕੋਲੀਗਸ ਜਿਹੜੇ ਕਵਰ ਕਰਨੇ ਪਏ ਜਾਂ ਬੱਚਿਆਂ ਨੂੰ ਇਹ ਅੱਧ ਹਾਲਤ ਛੱਡੀ ਗਈ। ਫਿਰ ਉਹ ਫੋਟੋ ਭੇਜਦੀ ਰਹੀ ਲੋਕਾਂ ਨੂੰ, ਆਪਣੇ ਕੋਲੀਗਾਂ ਨੂੰ, ਕਿ ਜੀ ਮੈਂ ਤਾਂ ਅਫਗਾਨਿਸਤਾਨ 'ਚ, ਸਾਈਪ੍ਰਸ, ਕੀਨੀਆ 'ਚ, ਕੰਪਿਊਟਰ ਤੇ ਬਣਾ ਕੇ ਫੇਕ ਫੋਟੋ। ਦੇਖ ਲਓ ਟੈਲੈਂਟ ਕਿੰਨਾ ਹੈ, ਟੈਲੈਂਟਡ, ਟਰੂਲੀ ਟੈਲੈਂਟਡ ਇਨ ਰੋਂਗ ਫੀਲਡ। ਇੱਕ ਫੋਟੋਗ੍ਰਾਫ ਜੀ ਜੋ ਕਹਿੰਦੀ ਸੀ ਮੈਂ ਕੀਨੀਆ 'ਚ ਖਿਚਾਈ ਆ, ਯੂਨੀਫਾਰਮ 'ਚ ਦਿਖਾ ਰਹੇ ਸੀ ਦਫ਼ਤਰ 'ਚ ਬੈਠੀ ਹੈ ਨਾ, ਪਰ ਉਹਦੇ 'ਚ ਕਹਿੰਦੀ ਮੈਂ ਕੀਨੀਆ 'ਚ ਆ, ਪਰ ਉਹਦੇ 'ਚ ਇੰਗਲੈਂਡ ਵਾਲਾ ਡਰੇਨ ਪਾਈਪ ਸੀਗਾ ਤੇ ਡਬਲ ਗਲੇਜ਼ਡ ਵਿੰਡੋ ਸੀਗਾ, ਤਾਂ ਉੱਥੋਂ ਫੜ ਹੋ ਗਈ। ਤੇ ਉਸ ਵੇਲੇ ਉਹਦੇ ਫਰੈਂਡਾਂ ਨੂੰ ਕੋਈ ਰੀਜ਼ਨ ਨਹੀਂ ਸੀ ਸ਼ੱਕ ਹੋਣ ਦੇ। ਇੱਕ ਜੀ ਕਹਿੰਦੇ ਕਿ ਇੱਕ ਇਹਦੀ ਕਾਲੀਗ ਕਹਿੰਦੀ ਇਹ ਤਾਂ ਉਹ ਆਰਮੀ ਦੀ ਗੱਲਾਂ ਕਰਦੀ ਸੀ ਤੇ ਕਾਫੀ ਗੱਲਾਂ ਬਣਾਉਂਦੀ ਰਹਿੰਦੀ ਸੀ ਤੇ ਆਪਣੇ ਹੀਰੋ ਬਣਾਉਂਦੀ ਸੀ ਕਿ ਜੀ ਮੈਂ ਦੀ ਆਰਮੀ 'ਚ ਉੱਥੇ ਬਹੁਤ ਲੋਕਾਂ ਦੀ ਜਾਨ ਬਚਾਈ ਹੈ ਨਾ, ਤੇ ਆਪਣੇ ਆਪ ਨੂੰ ਸਿੰਪਥੀ ਕਹਾਉਂਦੀ ਸੀਗੀ।
ਤੇ ਜਿਹੜੇ ਜੂਨੀਅਰ ਮੈਂਬਰ ਸਟਾਫ ਸੀ ਉਹਨਾਂ ਤੇ ਰੋਕ ਪਾਉਂਦੀ ਸੀ ਕਿ ਤੁਹਾਨੂੰ ਪਤਾ ਨਹੀਂ ਕਿ ਮੈਨੂੰ ਪਤਾ ਮੈਂ ਕੰਮ ਕੀ ਕਰਦੀ ਹਾਂ। So this is an amazing story. This is almost like Sweet Bobby, but a nurse one. Nurse Bobby. I don't know, I got Nurse Bobby. I don't know what I call it. There's a Netflix documentary in this. There's a next Banyo Bande. I've given you £1,000,000 idea already. Kaddo camera. लेकिन ਇਹਦੇ ਕੋਲ ਕੋਈ ਸਕਿੱਲ ਨਹੀਂ ਸੀਗਾ ਹੈ ਨਾ। ਤੇ NHS ਵਾਲੇ ਨੇ ਇਨਵੈਸਟੀਗੇਸ਼ਨ ਕੀਤੀ। ਉਹ ਕਹਿੰਦੇ ਇਦਾਂ ਦੀ ਤਾਂ ਤੀਵੀਂ ਆਪਾਂ ਕਦੇ ਮਿਲੀ ਨਹੀਂ, ਸਾਡੀ ਲਾਈਫ 'ਚ ਨਹੀਂ ਸਾਨੂੰ ਮਿਲੀ। ਗੋਰੇ ਕਹਿੰਦੇ ਕਿ ਕਹੀ ਜਾਂਦੀ ਸੀ ਨਹੀਂ ਮੈਂ ਕੁਛ ਨਹੀਂ ਗਲਤ ਕੀਤਾ, ਮੈਂ ਕੁਛ ਨਹੀਂ ਗਲਤ ਕੀਤਾ। ਜਿੱਦਾਂ ਕੋਈ ਬੰਦਾ ਆਪਣੇ ਕਈ ਹੁੰਦੇ ਨਾ ਗਲਤੀ ਮੰਨਦੇ ਨਹੀਂ, ਸਾਰਿਆਂ 'ਚ ਬਾਕੀਆਂ 'ਚ ਗਲਤੀ ਕੱਢਦੇ, ਕਹਿੰਦੇ ਨਹੀਂ ਮੈਂ ਨਹੀਂ ਗਲਤ। ਐਂਡ ਕਹਿੰਦੇ ਇੰਨੀ ਝੂਠ ਬੋਲੀ ਇਹ ਬੇਸ਼ਰਮੀ ਦੇ ਨਾਲ ਕਿ ਦਾਤ ਦੇ ਨਾਲ ਹੀ ਗੱਲ ਆ, ਇਹਦੀ ਬੇਸ਼ਰਮੀ ਦੀ ਦਾਤ ਦੇ ਨਾਲ ਹੀ ਗੱਲ ਆ ਕਹਿੰਦੇ। ਸੋ ਕਹਿੰਦੇ ਇੰਟਰਵਿਊ ਦੇ ਵਿੱਚ ਉਹ ਕਹਿੰਦਾ ਕਿ ਉਹਨੂੰ ਪੁੱਛਣ ਡਿਆ ਗੋਰਾ ਕਿ ਸਾਨੂੰ ਪਤਾ ਕਿ ਤੂੰ ਕਦੇ ਵੀ ਆਰਮੀ 'ਚ ਨਹੀਂ ਅਫਸਰ ਰਹੀ ਤੇ ਨਾ ਕਦੇ ਰੈਗੂਲਰ ਸੋਲਜਰ ਨਾ ਕਦੇ ਰਿਜ਼ਰਵ ਵਿੱਚ, ਤੂੰ ਇਹਦਾ ਸਾਡੇ ਕੋਲ ਗਵਾਹ ਹੈਗਾ। ਉਹ ਕਹਿੰਦੀ ਨਹੀਂ ਸ਼ਾਇਦ ਮਾੜਾ ਜਿਹਾ। ਕਹਿੰਦੀ ਉਹਨੂੰ ਪੁੱਛਿਆ ਕਹਿੰਦਾ ਤੂੰ ਫਰੋਡ ਤਾਂ ਨਹੀਂ ਕੀਤਾ? ਕਹਿੰਦੀ ਨਹੀਂ, ਮਤਲਬ ਬੇਸ਼ਰਮੀ ਨਾਲ ਨਾ ਹਾਲੇ ਫੜੀ ਵੀ ਗਈ। ਸੋ ਕਹਿੰਦੀ ਫਿਰ ਉਹਨਾਂ ਨੇ ਚੈਰਿਟੀਆਂ ਜਿਹੜੀ ਕਹਿੰਦੀ ਸੀ ਮੈਂ ਉਹਨਾਂ ਲਈ ਕੰਮ ਕੀਤਾ, ਕਹਿੰਦੇ ਉਹ ਤੇਰੇ ਨਾਲ ਉਹ ਮੰਨਦੀਆਂ ਕਿ ਉਹਨੇ ਕਿਸੇ ਚੈਰਿਟੀ ਕਹਿੰਦੀ ਸਾਰੀ ਚੈਰਿਟੀ ਕਹਿੰਦੇ ਆਪਾਂ ਨੇ ਤਾਂ ਨਾਮ ਨਹੀਂ ਸੁਣਿਆ। ਹਾਂ ਸੋ ਉਹ ਕਹਿੰਦੀ ਨਹੀਂ ਉਹਨਾਂ ਨੇ ਰਿਕਾਰਡ ਨਹੀਂ ਰੱਖੇ। ਮਤਲਬ ਇੰਨਾ ਝੂਠ, ਕੌਨਫੀਡੈਂਸ ਨਾਲ ਝੂਠ, ਬੇਸ਼ਰਮੀ ਨਾਲ। ਫਿਰ ਇਹਨੂੰ ਪੁੱਛਿਆ ਗਿਆ ਤੂੰ ਆਪਣਾ ਮਿਲਟਰੀ ਸਰਵਿਸ ਨੰਬਰ ਦੇ ਦੇ। ਕਹਿੰਦੀ ਨਹੀਂ ਮੈਨੂੰ ਚੇਤੇ ਨਹੀਂ। ਕਹਿੰਦੇ ਕਿਹੜੀ ਏਅਰਪੋਰਟ ਤੋਂ ਤੂੰ ਗਈ ਅਫਗਾਨਿਸਤਾਨ ਜਾਂ ਇਰਾਕ? ਕਹਿੰਦੀ ਮੈਨੂੰ ਚੇਤਾ ਨਹੀਂ। ਕਹਿੰਦੇ ਅੱਛਾ ਤੈਨੂੰ ਕਾਫੀ ਕੁਛ ਚੇਤਾ ਨਹੀਂ। ਫਿਰ ਕੁਆਲੀਫਿਕੇਸ਼ਨਾਂ ਬਾਰੇ ਪੁੱਛਿਆ ਗਿਆ ਇੰਟਰਵਿਊ 'ਚ ਤੇ ਕਹਿੰਦੇ ਤੇ ਜਿੰਨੀਆਂ ਤੂੰ ਸਰਟੀਫਿਕੇਟ ਦਿਖਾ ਲਏ ਆਪਾਂ ਸਾਰੀ ਯੂਨੀਵਰਸਿਟੀ ਨੂੰ ਕੰਟੈਕਟ ਕੀਤਾ। Why haven't they got any record of you? I don't know. You know, it was crazy the amount of confidence she spoke lies with. So, ਜਦੋਂ ਇਹਨੂੰ ਫੜਿਆ ਗਿਆ ਤੇ ਨੋਟ ਗਿਲਟੀ ਕੀਤੀ, ਫਿਰ ਡਿਫੈਂਸ ਉਹਨਾਂ ਨੇ ਦੇਖੀ ਤੇ ਇਹਨੂੰ ਫਿਰ ਕਿਹਾ ਜੀ ਨਹੀਂ ਮੇਰੀ ਚਾਈਲਡਹੁੱਡ ਅਨਹੈਪੀ ਸੀਗੀ ਤੇ ਮੈਂ ਜੀ ਯੂਨੀਵਰਸਲ ਕ੍ਰੈਡਿਟ ਤੇ ਰਹਿੰਦੀ ਸੀ ਫੂਡ ਬੈਂਕਾਂ ਤੇ। ਪਰ ਫਿਰ ਵੀ ਕਾਫੀ ਆਪ ਕਰਨ ਵਾਲੇ ਤੁਰੀ ਕੋਰਟ ਤੋਂ ਜੀ ਉੱਥੇ ਤੇ ਮੁਸਕਰਾਉਂਦੀ ਰਹੀ ਡੌਕ ਦੇ ਵਿੱਚ ਜਦੋਂ ਸਜ਼ਾ ਹੋਈ। ਤਾਂ 5 ਸਾਲ ਵਿੱਚ ਹੁਣ ਸ਼ਾਇਦ ਜੇਲ੍ਹ 'ਚ ਬੱਚੇ ਪਲੈਂਟੀ ਆਫ ਟਾਈਮ, ਔਰ ਜੇਲ੍ਹ 'ਚ ਵੀ ਕੁਆਲੀਫਿਕੇਸ਼ਨਾਂ ਹੋ ਜਾਂਦੀਆਂ। ਸੋ ਕਾਫੀ ਕੁਛ ਕੁਆਲੀਫਿਕੇਸ਼ਨ ਮਿਲ ਜਾਂਦੀ ਹੈ ਜੇਲ੍ਹ 'ਚ। ਸੋ ਹੋਪਫੁਲੀ ਇਹ ਹੁਣ ਕੁਆਲੀਫਿਕੇਸ਼ਨ ਕਰਕੇ ਨਿਕਲੇਗੀ। ਦੇਖੋ ਝੂਠ ਦੀ ਹੱਦ। ਤੁਸੀਂ ਆਪ ਤਾਂ ਝੂਠ ਬੋਲਦੇ ਆ, ਤੁਸੀਂ ਦੂਜਿਆਂ ਨੂੰ ਵੀ ਮਾਰਨਾ ਝੂਠ ਬੋਲ ਕੇ ਆਪਣੇ ਕੁਆਲੀਫਿਕੇਸ਼ਨਾਂ ਬਾਰੇ। ਸ਼ੁਕਰ ਕਰੋ ਕਿਸੇ ਦੇ ਗਲਤ ਟੀਕਾ ਟੂਕਾ ਨਹੀਂ ਲਾਤਾ, ਕੋਈ ਨਿਆਣਾ ਨੂਣਾ ਨਹੀਂ ਮਾਰਤਾ। ਤੇ ਇਹਨੇ ਕਿਹਾ ਵੀ ਕੋਰਟ ਕਹਿੰਦੀ ਮੈਂ ਤੈਨੂੰ ਨਿਆਣਾ ਤਾਂ ਨਹੀਂ ਮਾਰਿਆ, ਮਤਲਬ ਮਾਰਨਾ ਸੀ ਹਲੇ ਹੈ। ਇਹ ਕਸਰ ਰਹਿੰਦੀ ਸੀ 10 ਤੱਕ, ਤੂੰ 10 ਨਿਆਣੇ ਨਹੀਂ ਮਰਦੇ ਜਦ ਤੱਕ ਤੈਨੂੰ ਛੱਡ ਦਿੰਦੇ ਆਪਾਂ। crazy। ਸੋ ਔਰਤਾਂ ਜੀ ਲਓ ਜੀ ਤੁਹਾਨੂੰ ਵੀ ਲੱਗ ਗਈ ਸਟੈਂਪ ਦੇਸੀ ਕ੍ਰਾਈਮ ਵਾਚ 'ਚ। ਤੇ ਝੂਠ ਘੱਟ ਬੋਲਿਆ ਕਰੋ ਹੈ। ਜੇ ਤੁਹਾਤੋਂ ਸੱਚੀ ਕੁਛ ਨਰਸ ਨੂਰਸ ਨਹੀਂ ਬਣ ਹੁੰਦਾ ਝੂਠ ਬੋਲ ਕੇ ਨਾ ਬਣਿਆ ਕਰੋ। ਜਿਹੜਾ ਕੰਮ ਆਉਂਦਾ ਉਹੀ ਕਰ ਲਿਆ ਕਰੋ। ਵਧੀਆ ਨਹੀਂ ਕੰਮ। ਝੂਠ ਬੋਲ ਕੇ ਜੇਲ੍ਹਾਂ ਜਾਓਗੇ ਚੰਗੀ ਗੱਲ ਆ, ਫਿਰ ਸਾਰੀ ਦੁਨੀਆ ਤੁਹਾਨੂੰ ਦੇਖੂਗੀ ਹੈ ਨਾ ਕਿ ਤਾਨੀਆ ਕਿੱਥੇ ਗਈ। ਉਹ ਜੀ ਹੁਣ ਨਰਸਿੰਗ ਕਰਨ ਗਈ ਆ ਵੱਡੀ ਯੂਨੀਵਰਸਿਟੀ ਉੱਥੇ ਔਨ ਕੈਂਪਸ ਰਹੇਗੀ। ਹਾਂ ਰੈਂਟ ਫ੍ਰੀ ਆ ਨਾਲੇ ਉੱਥੇ, ਰੈਂਟ ਫ੍ਰੀ, ऑल मटेरियल फ्री, फूड फ्री। हाँ मुफ्त में रोटी दाल मिलेगी, जेल तेरी ससुराल बनेगी। लो जी चलो सौरे ने चल गए। So as you can see from this month's Desi Crimewatch, ਜਿਹੜਾ ID theft ਹੈ, ਕਿਸੇ ਦੀ ID ਚੁਰਾ ਕੇ ਆਪ ਉਹ ਵਿਅਕਤੀ ਬਣਨਾ ਕਾਫੀ ਵੱਡੀ ਪ੍ਰੋਬਲਮ ਹੈ। ਸਾਡੀ ਕਮਿਊਨਿਟੀ ਵਿੱਚ ਇਹ ਪ੍ਰੋਬਲਮ ਬਣ ਚੁੱਕੀ ਆ। ਸੋ ਲੋਕ ਆਈਡੀਆਂ ਬਣਾ ਰਹੇ ਆ ਗਲਤ ਬਣਾ ਕੇ ਤੇ ਤੁਹਾਨੂੰ ਫਿਰ ਉਕਸਾਉਂਦੇ ਆ ਫਸਾਉਂਦੇ ਆ। ਤੁਸੀਂ ਆਪੇ ਦੇਖੋ। ਮੇਰਾ ਇੱਕ ਅਸੂਲ ਹੈ ਜੀ, ਮੈਂ ਜੇ ਤੁਹਾਡੀ ਫੋਟੋ ਨਹੀਂ ਨਾ ਫੇਸਬੁੱਕ ਤੇ ਜਾਂ ਟਿਕਟੋਕ ਤੇ ਜਾਂ ਕਿਸੇ YouTube ਤੇ ਵਗੈਰਾ, ਮੈਂ ਨਹੀਂ ਉਹਨੂੰ ਜਵਾਬ ਦਿੰਦਾ, ਮੈਂ ਉਹਨਾਂ ਨੂੰ ਬਲੌਕ ਕਰਦਾ ਸਿੱਧੇ। ਕਿ ਜੇ ਤੁਸੀਂ ਫੋਟੋ ਕਿਉਂ ਨਹੀਂ ਲਾਉਣੀ, ਤੁਸੀਂ ਬਾਕੀਆਂ ਦੀ ਦੇਖ ਰਹੇ ਆ, ਆਪਣੀ ਫੋਟੋ ਲਾ ਰਹੇ, ਆਪਣੀ ਸਹੀ ID ਛੁਪਾਏ ਹੋ। ਕਈਆਂ ਨੇ ਨਾਂ ਰੱਖੇ ਹੁੰਦੇ ਜੀ ਪੰਜਾਬੀ ਬੋਏ,
ਕਈਆਂ ਨੇ ਵਾਹਿਗੁਰੂ ਦਾ ਨਾਮ ਵਿੱਚ ਹੀ ਰੱਖਿਆ ਹੁੰਦਾ, ਤੇ ਫੋਟੋ ਗੁਰੂਆਂ ਦੀ ਲਾਈ ਹੁੰਦੀ ਆ, ਤੇ ਕੰਮ ਇਦਾਂ ਦੇ ਕਰਦੇ ਆ ਪੁੱਛੋ ਨਾ, ਹੈ ਨਾ। ਕਈਆਂ ਨੇ ਫੁੱਲਾਂ ਦੀ ਲਾਈ ਹੁੰਦੀ, ਕੰਮ ਉਹਨਾਂ ਦੇ ਹੋਰ ਫੁੱਲਾਂ ਵਾਲੇ ਨਹੀਂ, ਕੁਛ ਹੋਰ ਹੀ ਹੁੰਦੇ ਆ। ਹਾਂ, ਤੇ ਕਈਆਂ ਨੇ ਗੱਡੀਆਂ ਦੀ ਲਾਈ ਹੋ, ਬੈਠੇ ਬੱਸ ਤੇ ਹੁੰਦੇ ਆ, ਫੋਟੋ ਲਾਈ ਹੁੰਦੀ ਲੈਂਬਰਗਿਨੀ ਦੀ। ਤਾਂ ਆਈਡੀਆ ਬਣਾ ਕੇ ਤੁਹਾਨੂੰ ਉਕਸਾਉਂਦੇ ਆ। ਮੈਨੂੰ ਗੱਲ ਚੇਤੇ ਆਉਂਦੀ ਆ ਕਿ ਜੀ ਜਦੋਂ ਫੇਸਬੁੱਕ ਨਵਾਂ ਚੱਲਿਆ ਨਾ 2008-07 'ਚ, ਤੇ ਮੇਰਾ ਇੱਕ ਫਰੈਂਡ ਸੀ ਅਮਰਿੰਦਰ, ਹਾਂ, ਤੇ ਉਹ ਕਹਿੰਦਾ ਭਾਜੀ ਕੀ ਕਹਿੰਦਾ ਯਾਰ ਕੱਲ ਹੈ ਨਾ ਮੇਰੇ ਨਾਲ, ਮੈਂ ਫੇਸਬੁੱਕ ਤੇ ਲੱਗਾ ਸੀ। ਉਹ ਕਹਿੰਦਾ ਹਾਂ, ਮੈਂ ਕਹਿੰਦਾ ਗੱਲ, ਕਹਿੰਦਾ ਮੈਂ ਅੱਧੀ ਰਾਤ ਤੱਕ ਲੱਗਾ ਰਿਹਾ ਗੱਲਾਂ ਕਰ। ਮੈਂ ਕਿਹਾ ਕਹਿੰਦਾ ਐਸ਼ਵਰੀਆ ਰਾਏ ਨਾ, ਕਹਿੰਦਾ ਐਸ਼ਵਰੀਆ ਰਾਏ। ਮੈਂ ਕਿਹਾ ਐਸ਼ਵਰੀਆ ਰਾਏ ਨਾ, ਕਹਿੰਦਾ ਹਾਂ, ਕਹਿੰਦਾ ਆਪਾਂ ਬਹੁਤ ਗੱਲਾਂ ਗੂੜੀਆਂ ਕੀਤੀਆਂ ਐਸ਼ਵਰੀਆ ਰਾਏ ਨਾਲ। ਕਹਿੰਦਾ ਮੈਂ ਕੀ ਗੱਲ ਹੋਈ? ਕਹਿੰਦਾ ਫਿਰ ਮੈਨੂੰ 4 ਘੰਟੇ ਬਾਅਦ ਮੈਂ ਸੋਚਿਆ ਯਾਰ ਐਸ਼ਵਰੀਆ ਰਾਏ ਬੇਲੀ ਆ ਜਿਹੜੀ ਮੇਰੇ ਨਾਲ ਗੱਲਾਂ ਕਰੂਗੀ, ਹੈ ਨਾ। ਅਭਿਸ਼ੇਕ ਹੋਣੇ ਵਿਚਾਰੇ ਉਹ ਮਰ ਗਏ ਜਿਹੜਾ ਮੇਰੇ ਨਾਲ ਗੱਲਾਂ ਕਰੂਗੀ ਉਹ। ਮੈਂ ਕਿਹਾ ਫੇਰ? ਕਹਿੰਦਾ ਉਹ ਤਾਂ ਨਿਕਲੀ ਕੋਈ ਫੇਕ ਆਈਡੀ, ਔਰ ਨਵਾਂ ਉਸ ਵੇਲੇ, ਆਮ ਥੋੜ੍ਹੀ ਸੀਗਾ ਉਸ ਵੇਲੇ, ਤਾਂ ਨਵਾਂ ਫੇਸਬੁੱਕ ਨਿਕਲਿਆ ਸੀ। ਸੋ ਇਹ ਉਹਦੀਆਂ ਗੱਲਾਂ ਇਹ। ਐਂਡ ਆਈਡੀ ਥੈਫਟ ਜੋ ਹੈਗਾ ਆ ਬਹੁਤ ਵੱਡਾ ਕ੍ਰਾਈਮ ਆ। ਕਿਸੇ ਦੀ ਆਈਡੀ ਚੋਰੀ ਕਰਨਾ ਤਾਂ ਉਹਦਾ ਗਲਤ ਇਸਤੇਮਾਲ ਕਰਨਾ ਇੱਕ ਜੁਰਮ ਆ, ਤਾਂ ਉਹਦੇ ਵਿੱਚ ਤੁਹਾਨੂੰ ਜੇਲ੍ਹ ਵੀ ਮਿਲ ਸਕਦੀ ਆ। ਆਈਡੀ ਥੈਫਟ ਜੋ ਤੁਸੀਂ ਗੂਗਲ ਕਰ ਲਿਓ ਤੇ ਮੈਨੂੰ ਪਤਾ ਲੱਗ ਜੂਗਾ। ਫਿਰ ਜਿਹੜਾ ਤੁਸੀਂ ਕਿਸੇ ਹੋਰ ਬਣਨ ਦੀ ਕੋਸ਼ਿਸ਼ ਕਰ ਰਹੇ। ਸੋ ਇੱਕ ਰੂਲ ਆਫ ਥੰਮ ਆ, ਤੁਹਾਨੂੰ ਮੈਂ ਐਡਵਾਈਸ ਦਿੰਦਾ, never accept friend requests from people who don't have a profile pic. Yeah, have a look at their timeline. Alright, timeline देखो, are they commenting regularly? Yeah, see what the message is that they're trying to send you. If you don't like it, just delete it. They're trying to be personal. ਜਿਹੜੇ ਲੋਕ ਤੁਹਾਡੇ ਬਾਰੇ ਸਾਰਾ ਕੁਝ ਪੁੱਛਦੇ ਔਰ ਆਪਣਾ ਕੁਝ ਨਹੀਂ ਦੱਸਦੇ, ਉਹਨਾਂ ਤੋਂ ਉਹ ਖਤਰਨਾਕ ਲੋਕ ਆ। ਤੇ ਯੂਜਲੀ ਤੁਸੀਂ ਤਾਂ ਖਾਸ ਤੌਰ ਮੁੰਡੇ ਬੜੇ ਫਸਦੇ, ਜਿੱਦਾਂ ਉਹ ਕੋਈ ਕੁੜੀ ਦੀ ਫੋਟੋ ਲਾਈ ਹੁੰਦੀ ਗੂਗਲ ਤੋਂ ਚੱਕ ਕੇ, ਕੋਈ ਰੈਂਡਮ ਜੀ, ਤੇ ਉਹ ਤੇ ਕਹਿੰਦੇ ਕਿ ਸ਼ਾਇਦ ਇਹ ਮੈਨੂੰ ਇੱਦਾਂ ਕਰਦੀ। ਨਿਕਲਦਾ ਹੁੰਦਾ ਦਾਰੀ ਵਾਲਾ ਭਾਈ ਪਿੱਛੇ, ਉਹ ਆਪਣਾ ਪੁੱਸ ਵਿਚਾਰਾ ਕੱਢ ਰਿਹਾ ਹੁੰਦਾ, ਠਰਕ ਭੋਰ ਰਿਹਾ ਹੁੰਦਾ ਮੁੰਡਿਆਂ ਦੇ ਨਾਲ। ਸੋ ਇਹ ਜੀ ਕਾਫੀ ਇੱਕ ਆਈਡੀ ਥੈਫਟ ਆ, ਇਹ ਤੋਂ ਬਚੋ। ਇਹਦੇ ਬਾਰੇ ਤੁਸੀਂ ਦੇਖਿਆ ਹੀ ਆ ਜੇ ਜੋ ਗਲਤ ਇਨਫੋਰਮੇਸ਼ਨ ਵਗੈਰਾ ਦਿੱਤੀ ਆ ਲੋਕਾਂ ਨੇ, ਤਾਂ ਕਿੱਦਾਂ ਫਰੋਡ ਕਰਦੇ ਤੁਹਾਡੇ। ਪਰ ਇਹਦਾ ਮਤਲਬ ਇਕੱਲਾ ਪੈਸਿਆਂ ਲਈ ਨਹੀਂ ਹੁੰਦਾ, ਇਹਦਾ ਹੋਰ ਵੀ ਚੀਜ਼ਾਂ ਹੁੰਦੀਆਂ। ਲੋਕ ਆਪਣੇ ਸ਼ੌਕ ਪੂਰੇ ਕਰਦੇ ਆ, ਆਪਣੇ ਜੋ ਟਵਿਸਟਡ ਦਿਮਾਗ ਆ ਉਸ ਹਿਸਾਬ ਨਾਲ ਕਰਦੇ ਆ। But it's amazing. And kids nowadays, it's really important to police what your kids are watching on the internet. So kids, do not add random people who want to request and join you. And do not definitely ask if these people ask to meet up or give them money, do any of that. If you have any doubts or anything like that, if someone says anything rude to you, anything like that, you can tell your parents. Your mum and dad are there, they'll always support you. So ਆਪਾਂ ਜਦੋਂ ਬੱਚਿਆਂ ਦੇ ਹੱਥ 'ਚ, ਔਰ ਈਵਨ ਆਪਾਂ ਇਕੱਲੇ ਬੱਚੇ ਨਹੀਂ, ਆਪਾਂ ਖੁਦ ਇਸ ਚੀਜ਼ਾਂ ਦਾ ਸ਼ਿਕਾਰ ਹੁੰਦੇ ਆ। ਮੈਂ ਤੁਹਾਨੂੰ ਆਪਣੇ ਫਰੈਂਡ ਦਾ ਦੱਸਿਆ, ਐਸ਼ਵਰੀਆ ਨਾਲ ਰਾਤ ਤੱਕ ਗੱਲਾਂ ਕਰਦਾ ਰਿਹਾ। ਮੈਂ ਕਿਹਾ ਹਾਂ ਐਸ਼ਵਰੀਆ ਤੇਰੇ ਨਾਲ ਗੱਲਾਂ ਕਰਦੀ ਹੋਣੀ, ਅਭਿਸ਼ੇਕ ਹੋਣੀ ਵਿਚਾਰੇ ਸਵੈਟਰ ਬੁਣਦੇ ਹੋਣੇ ਆ ਕਿ ਨਹੀਂ ਤੂੰ ਕਰ ਲੈ ਐਸ਼ਵਰੀਆ, ਮਨਿੰਦਰ ਨਾਲ ਗੱਲ ਕਰ ਲੈ, ਤੂੰ ਲੱਗੀ ਹੋਈ ਇੰਪੋਰਟੈਂਟ ਕੰਮ ਤੇ। ਮਤਲਬ ਦਿਸ ਇਜ਼ ਰੀਅਲੀ ਇੰਪੋਰਟੈਂਟ। ਅਸੀਂ ਬੜੇ ਖੁਸ਼ਕਿਸਮਤ ਆ ਕਿ ਸਾਨੂੰ ਨੈਟਫਲਿਕਸ ਵਾਲਿਆਂ ਨੇ ਆਪਣੇ ਹੈੱਡਕੁਆਟਰ ਸੱਦਿਆ ਲੰਡਨ ਦੇ ਵਿੱਚ, ਜੋ ਮੈਂ ਕਦੇ ਦੇਖਿਆ ਨਹੀਂ ਸੀ। ਤੇ ਉਹਦੀ ਪ੍ਰੀਮੀਅਰ ਤੇ ਆਪਾਂ ਗਏ ਸੀਗੇ, ਤੇ ਆ ਤੁਸੀਂ ਉਹਦੇ ਕੁਝ ਝਲਕਾਂ ਦੇਖੋ। ਐਂਡ ਜਸਟ ਬੀਵੇਅਰ, fraud doesn't happen to the dumb or the slow or people who are unaware. It can happen to the quickest of brains, the smartest of people. So this week we were invited to the Netflix headquarters for the first time, and we were invited to attend the premiere of Sweet Bobby, which is out on Netflix at the moment, a story of how social media can destroy people's lives. Went to Netflix headquarters, you know, forget the premiere bit, I was just happy sitting in Netflix headquarters. So it's a private screening, look at all these chairs for me that they laid out, look at that canopy, and there was a question and answer session with Harjap as well afterwards, where she opened up about what happened to her, took questions from the audience, from us, cross-examined her as we do in court. So it's your chance to watch it on Netflix. Give it a watch. Something for the Asian community, for us all to watch. You'll be shocked. Sweet Bobby or Bitter Bobby? I would like to ask you, why documentary film, why Netflix, and why now? Okay,
So I'm going to sort of clarify a few things. When the podcast happened, I didn't ask to do the podcast. My witness statement was leaked, and I chose to work with the journalist Alexi, who did Sweet Bobby, rather than let it take a life of its own. So I'd rather share the resources so they can see exactly what happened and they can follow the journey and learn what happened properly than sort of make things up and fill in the gaps themselves. So I chose to work with Tortoise when we did the podcast. Off the back of the podcast, we had so many, when I say so many, it was just me, also Tortoise, had so many approaches from so many different production companies to make something, which I wasn't really keen to do, because you don't know with a production company if you're going to make something and it's going to get shelved or it's going to be aired or not. I also wanted the police case to be finished before we did anything else. But then Netflix approached me, and that way I wasn't putting myself through something awful all over again. I knew I'd be doing something which is going to be streamed, definitely, and be reaching more people, so that, hopefully have more impact and help more people. So that's the reason why I chose to do that. And I hope that answers your question. Yeah. And obviously, as a broadcaster yourself, you're much more comfortable, I imagine, behind just a voice, an anonymous person. But here, it's very visceral, it's very real. It's you holding the attention of a viewer, essentially for the whole film, which is very unusual. Obviously, we have contributions from your parents and your cousin, but it's essentially you. How hideous is that? To be your face out there, you're carrying the whole film. It's extremely exposing. How did you find that process of being in front of the camera? So when I started out in radio and everything, there was no social media, and I've always loved the medium of radio because it's quite personal, it's intimate, you're talking to everybody on a one-on-one basis, and nobody knows who you are once you walk out of the studio, and things obviously have changed since then. But I'm not very good in front of the camera. I find it very difficult to pose, as you know, as some of you will know. I'd rather have candid shots, etc. But this was difficult because making a documentary when the police case wasn't over, so we didn't have more information, we didn't have anything else. We tried to be sensitive towards the perpetrator. Not many people wanted to come forward and share their experiences because nothing's happened with the perpetrator and no one knows what could happen with them if they shared their story. So there's fear. There's also that shame that possibly that if I did this, what's going to happen? And I've not forced anybody to do anything, and even everybody, including my parents, who's spoken on the documentary, I've not told anybody what to say. And you're never too clever to be done out of. So be careful, and ਤੁਸੀਂ ਦੂਜਿਆਂ ਨੂੰ ਵੀ aware ਕਰੋ, ਖਾਸ ਤੌਰ ਤੇ make your elders aware, make your kids aware, and be aware yourself. That's the whole point of Desi Crimewatch. It's not sitting here having a laugh. I don't waste my hour of my time sitting here having a laugh with you. I've got nothing vested in this. I could spend that at home. We do it to make you aware of what people in your community who might be living next door to you are up to, so you know and you don't fall prey to victim to them. ਇਹ ਪ੍ਰੋਗਰਾਮ ਆਪਾਂ ਤਾਂ ਕਰੀਦਾ ਦੇਸੀ ਕ੍ਰਾਈਮ ਤਾਂ ਕਿ ਜਿਹੜੇ ਲੋਕ ਗਲਤ ਕਰਦੇ ਆ ਇਹ ਐਕਸਪੋਜ਼ ਹੋਣੇ ਚਾਹੀਦੇ ਸਾਡੇ ਕਮਿਊਨਿਟੀ ਵਿੱਚ, ਇਹ ਸ਼ਰੀਫ ਬਣ ਕੇ ਰਹਿ ਰਹੇ ਆ ਸਾਡੀ ਕਮਿਊਨਿਟੀ ਵਿੱਚ, ਇਸ ਉਮੀਦ 'ਚ ਕਿ ਜੀ ਆਪਾਂ ਆਪਣਿਆਂ ਨੂੰ ਧੋਖਾ ਕਰਾਂਗੇ ਤੇ ਇਹਨਾਂ ਨੂੰ ਪਤਾ ਨਾ ਲੱਗੇਗਾ। ਇਹ ਸ਼ਰਾਫਤ ਦਾ ਜੋ ਨਕਾਬ ਪਾਇਆ ਨਾ ਇਹਨਾਂ ਨੇ, ਇਹ ਲਾਉਣਾ ਹਟਣਾ ਚਾਹੀਦਾ। You should know about people in our community who are up to no good, and we should call them out as a collective, because ਆਪਾਂ ਇਹਨਾਂ ਦੀ ਬਚਾਅ ਕਿਉਂ ਕਰੀਏ ਜੇ ਇਹ ਸਾਡਾ ਕਮਿਊਨਿਟੀ ਦਾ ਨਹੀਂ ਸੋਚਦੇ। ਆਪਾਂ ਨੇ ਜਿਨ੍ਹਾਂ ਨੇ ਲੋਕਾਂ ਨੇ ਸਹੀ ਚੱਲਦੇ ਆ ਇਸ ਕਮਿਊਨਿਟੀ ਆਪਣੇ ਕਮਿਊਨਿਟੀਆਂ 'ਚ, ਆਪਾਂ ਕਿੰਨੇ ਆਪਣੇ years sacrifice ਕੀਤੇ ਆ to try and bring our community into a good name, and one person does wrong and he ruins the whole community name. ਇਹ ਲੋਕ ਬੜੇ ਸਵਾਰਥੀ ਆ, ਆਪਣਾ ਹੀ ਸੋਚਦੇ ਆ, ਇਹ ਤੁਹਾਡਾ ਭਲਾ ਨਹੀਂ ਸੋਚਦੇ। ਸੋ ਇਹਨਾਂ ਨੂੰ ਆਊਟ ਕਰਨਾ ਹੀ ਚਾਹੀਦਾ ਸਾਨੂੰ। We should out them, they should be here, and everyone should know, not just here but back home. ਜਿੱਥੋਂ ਆਏ ਉਹ ਵੀ ਦਿਖਾਉਣ ਨੂੰ ਕਿ ਜੀ ਹਾਂ ਪਤਾ ਲੱਗੇ, ਇਹਨਾਂ ਦੇ ਪਿੰਡਾਂ ਤੱਕ ਵੀ ਪਤਾ ਹੋਣਾ ਚਾਹੀਦਾ ਕਿ ਜੀ ਇਹ ਕੀ ਲੋਕ ਕਰਦੇ ਕੰਮ, ਤਾਂ ਕਿ
ਇਹਨਾਂ ਨੂੰ ਗਾਹਾਂ ਅੱਖ ਨਾਲ ਅੱਖ ਲਾਉਣ 'ਚ ਸ਼ਰਮ ਆਵੇ। ਵੈਸੇ ਤਾਂ ਜਿਹੜਾ ਟੋਟਲੀ ਬੇਸ਼ਰਮ ਹੁੰਦਾ ਉਹਨੂੰ ਕੋਈ ਫਰਕ ਨਹੀਂ, ਉਹਦੇ ਸਿਰ ਜੁੱਤੀਆਂ ਵੀ ਮਾਰੀ ਜਾਓ, ਕੋਈ ਪ੍ਰੋਬਲਮ ਨਹੀਂ। ਉਹ ਕਹੀ ਜਾਊਗਾ ਕਿਤੇ ਯਾਰ ਜੁੱਤੀ ਵੱਜਦੀ ਕਿਸੇ ਦੇ, ਐਂਡ ਵੱਜਦੀ ਆਪਣੀ ਹੁੰਦੀ ਉਹਦੇ। ਸੋ ਇਟਸ ਰੀਅਲੀ ਇੰਪੋਰਟੈਂਟ that we watch this program and we watch these programs to become aware, and ਆਪਣੇ ਬੱਚਿਆਂ ਨੂੰ ਵੀ ਦਿਖਾ ਲਓ ਤਾਂ ਕਿ ਉਹਨਾਂ ਨੂੰ ਪਤਾ ਲੱਗੇ। ਕਿ ਸਭ ਤੋਂ ਜ਼ਿਆਦਾ ਦੁੱਖ ਕਦ ਪਤਾ ਤੁਹਾਨੂੰ ਕਦੋਂ ਲੱਗਦਾ? ਜੇ ਮੇਰੀ ਆਪਣੀ ਬਾਂਹ ਇੱਥੋਂ ਵੱਢ ਹੋ ਜਾਵੇ ਨਾ ਤਾਂ ਮੈਨੂੰ ਦੁੱਖ ਤਾਂ ਲੱਗਣਾ ਹੀ ਆ, ਪਰ ਜਦੋਂ ਤੁਹਾਡੇ ਬੱਚੇ ਦੀ ਬਾਂਹ ਕੋਈ ਵੱਢ ਹੋਵੇ ਉਹਨਾਂ ਤਿੱਗਣਾ ਦੁੱਖ ਲੱਗਦਾ ਤੁਹਾਨੂੰ। That's what hurts more. What hurts more? You having a bakar or when your kid has a bakar? When your kid has a bakar, right? Yeah? When we have a bakar, we try and get to sleep, take some goodie and go to sleep. When our kid has a bakar, we won't get to sleep all night. ਆਪਾਂ ਜਾਗਦੇ ਰਹਾਂਗੇ। ਮਦਰਾਂ ਨੂੰ ਪਤਾ and dads ਨੂੰ ਪਤਾ ਮੈਂ ਕਿਹੜੀ ਗੱਲ ਕਰ ਰਿਹਾ। You know that, right? So ਆਪਾਂ ਇਹਨਾਂ ਨੂੰ educate ਕਰੀਏ, ਬੱਚਿਆਂ ਨੂੰ ਹੁਸ਼ਿਆਰ ਬਣਾਈਏ। That's only going to be if we sit there and talk about this and they know what's going on in their community. That's the point of Desi Crimewatch. So ਹੁਣ ਆਪਾਂ ਮਿਲਾਂਗੇ ਤੁਹਾਨੂੰ next Desi Crimewatch ਦੇ ਵਿੱਚ। Hopefully ਤੁਸੀਂ ਥੋੜੇ ਟਲ ਜਾਓਗੇ, ਪਰ ਜੇ ਨਾ ਟਲੇ ਤਾਂ ਕੋਈ ਗੱਲ ਨਹੀਂ ਜੀ, ਤੇ ਫੋਟੋ 'ਚ ਤੁਹਾਡੇ ਆਪਾਂ ਜੜ ਦਾਂਗੇ ਤੇ ਇਤਿਹਾਸ ਬਣ ਜਾਊਗੀ। The bigger the crime, the more people are going to watch it on Desi Crimewatch. Chalo, stay safe everybody, and have a nice Diwali, and have a nice whatever function you're doing. Until next time, keep it locked to Desi Crimewatch. GLS Solicitors is led by award-winning solicitor Harjap Singh Bhangal. GLS Solicitors, when the experts need an expert.